जस टीवी देख रहे हो तुसीं, मैं केपी सिंह तुहाडा स्वागत करता। पाकिस्तान तो एक खबर आई है कि उत्थे सिख मुटियार दे नाल जबरी धर्म परिवर्तन करके जबरी निकाह किया गया। इस तो बाद भारत दे विच सिख भाईचारे विच रोस है, सियासतदान है वह भी गुस्सा जता रहे हैं, पंजाब के मुख्यमंत्री गुस्सा जता रहे हैं, श्रोमणी अकाली दल, SGPC, दिल्ली कमेटी, जिन्नियां सिख जथेबंदियां हैगियां वह सारे इस रोस जता रहे हैं। इस सब दे विचाले बहुत सारे सवाल है कि सच किसनों पता है। जे सच किसी पता है तो उस तो बाद किसी नतीजे पर पहुँचना कि जायज़ है, जे सच नहीं पता तो नतीजे पर पहुँचा किमें जा सकता है। बहुत सारे योजे थोड़े साढ़े मन में सवाल है कि है, क्योंकि यह सवाल सोशल मीडिया से भी पूछे जा रहे हैं, वीडियो वायरल हो रहा है, तो उस तो बाद सवालों की झड़ी लग गई है। ये मामला प्यार जुड़िया हुआ या जबरी धर्म परिवर्तन जुड़िया हुआ, यह बहुत सारे योजे पहलू है कि है जिन्हों बारे समझना जरूरी हैगा। पर इन सारे पहलुओं जोड़े हूँ का तनाव हैगा भारत पाकिस्तान का, उस कि जोड़ा जाना चाहिए हैगा, जोड़ा कश्मीर का मसला हैगा उस कि जोड़ा जाना चाहिए हैगा, करतारपुर लांघे न कि जोड़ा जाना चाहिए हैगा। बहुत सारे योजे सवाल है कि है कि भाईचारक साझ में साजिश पाने की कोशिश तो नहीं हैगी। बहुत सारे योजे सवाल भी है कि है कि प्रोपेगंडा तो नहीं हैगा, यह सवाल भी है कि सच तो नहीं हैगा, कि झूठ तो नहीं हैगा। योजे सवाल थोड़े साढ़े मन में है कि है, उसके बावजूद सानू डिबेट करनी पै रही है, क्योंकि तुहाडे स्नेहे साढ़े को बहुत पहुंचे है कि इस मुद्दे पर चर्चा होनी चाहिए है, पूछना चाहिए है। पर इस पूछन तो पहला जांच की उड़ीक सानू करनी पवेगी, उसके बावजूद सानू सवाल पूछना पवेगा। जबरी धर्म परिवर्तन से विवाद है तो सच है कि क्या नाम आपका? आप नाम क्या रखा है? उस कुड़ी नूं पीड़ित आख्या जाए कि ना आख्या जाए, यह भी अपने आप सवाल है क्या। पर जिहड़ा उनका परिवार इल्जाम लगा रहा है क्या, उस दे नाल उस कुड़ी नूं पीड़ित क्या जान लग पाया है क्या, तो परिवार कह की रहा है तो वह मुटियार की कह रही है, पहले सुन लिया। बेटा क्या नाम है आपका? आप नाम क्या रखा है? इस्लामी नाम? आयशा। आपने अपनी मर्जी से इस्लाम कबूल किया है ना जी? कोई जबरदस्ती तो नहीं? नहीं। अच्छा, निकाह भी आप अपनी मर्जी से कर रहे हो ना? कोई जबरदस्ती तो नहीं? बेटा एज कितनी आपकी? अच्छा, घर से कोई चीज तो नहीं लेके आए? कोई जेवर वगैरह या कोई कीमती चीज? कोई कीमती कागजात वगैरह? दोनों पढ़े बिस्मिल्लाहिर्रहमानिर्रहीम, ला इलाहा इल्लल्लाहु मुहम्मदुर रसूलुल्लाह, अशहदु अन ला इलाहा इल्लल्लाहु। उन्होंने हमारी छोटी बहन को रशीद के ले गए और उनको जबरदस्ती टॉर्चर करके इस्लाम कबूल करवाया। सुबह में हम थाने चले गए और हमने FIR कटवाया, SHO के पास चले गए, DCO के पास, पर किसी ने हमें इंसाफ नहीं दिलाया, किसी ने हमारी बात नहीं सुनी। उसके बाद जब हम वापस घर आए तो कुछ देर पहले वो ही लोग दोबारा आए और उन्होंने हमें धमकी दी, अगर आप लोगों ने FIR वापस ना लिया तो आप लोगों को भी मुसलमान होना पड़ेगा, अगर आप लोगों ने यहाँ रहना है तो। मेरी कल लड़की अगवा की गई थी, वो मेरी सिस्टर है जगजीत कौर, उसको कल जबरदस्ती अगवा की थी, उसको धमकियाँ दी थी, अगर आप इस्लाम कबूल नहीं करोगे तो आपके पापा और आपके भाई को दोनों को गोली मार दूंगा। कल उसको जबरदस्ती इस्लाम भी कबूल कर दिया। तो मेरा इमरान खान से, चीफ आर्मी कमर जावेद बाजवा से अपील है कि हमारी मदद करे, जी वापस लेके आए, ठीक है, कि कल ऐसा ना हो कि कल कॉरिडोर पे या कश्मीर पे इस तरह कोई। इस पूरे मामले ते सिख जथेबंदियां की कह रही हैं ते सियासत की कह रही है, वह भी सुनना लाजमी है। तो सिख परिवार की लड़की नूं वरगला के ते उहदा धर्म तब्दील करवाया गया, तो उहदे नाल जिहड़ा है विआह करवाया गया, ये चिंता का विषय है। ये पाकिस्तान सरकार का फर्ज बनता है कि जिहड़ियां पाकिस्तान के अंदर सिख घट गिणती रह रही है या हिंदू घट गिणती रह रही है, उन्हां दी लड़कियां दी, उन्हां दी इज्जत दी, जान माल दी जिहड़ी है वह राखी करे। पाकिस्तान सरकार ने जो सख्त तो सख्त कदम चुकना चाहिए। मुसलमान धर्म के परिवर्तन होया, मैं जिथे घोर निंदा करता पाकिस्तान की सरकार ने भी कहेंगे कि वह तो इस घटना जो वापरी है तो सख्त तो सख्त ये कार्रवाई होनी चाहिए है। इस तो अलावा असं भारत सरकार के जो विदेश मंत्रालय में लिखांगे भी उन्होंने गल करा कि वह पाकिस्तान की सरकार गल कर सख्ती इस गल न लैन, तो उस पाकिस्तान की सरकार को कहन जिहड़े भी दोषी ने इहदे विच पाए जाते हैं और उन्होंने सख्त तो सख्त उन्होंने कार्रवाई होनी चाहिए है। पाकिस्तान से बहुत सारे लोग मेरे से संपर्क कर रहे हैं, बहुत दहशत में हैं, बहुत डर में हैं, वो स्पष्ट ये कह रहे हैं कि इस बेटी को जबरन धर्म बदला गया है इसका,
हम इसका पूर्ण जोर तौर पर विरोध करते हैं। हम पाकिस्तान के वजीर आजम इमरान खान साहब से भी कहना चाहते हैं, सिख वहाँ पे माइक्रो मिनोरिटी में हैं, शायद हजार भी हो की गिनती में भी पूरे नहीं होते, और ऐसे में उस धर्म के लोगों के साथ फोर्सफुल कन्वर्जन करना जिन्होंने इस कन्वर्जन के खिलाफ सबसे बड़ी जहाज चलाई। बड़ी दुखदी गल है कि पाकिस्तान विच पाकिस्तान सरकार ने अलाउ किया है, स्ट्रिक्ट एक्शन होना चाहिए। उत्थे पाकिस्तान में माइनॉरिटीज दी सेफ्टी दी बड़ी वड्डी इशू बन गई है। ऐसी हरकतों से उनको बाज आना चाहिए और इसको समझना चाहिए कि जो ये हरकतें कर रहे हैं वो पूरी दुनिया में अपने देश को, अपने धर्म को और अपने लोगों को दूसरों की निगाहों में गिरा रहे हैं। बिल्कुल, ये बात को रेज किया जाएगा, इसके पूरा एक्शन लिया जाएगा। और मैं तो ये भी कहती हूँ कि दूसरी पार्टियों में बैठे पंजाब के दोस्त, वो अपने दोस्त इमरान खान को जरा समझाने की कोशिश करें कि ऐसी गिरी हुई हरकतों से बाज आ जाए। वहाँ पे जिस प्रकार से सिख बच्चों को उठाकर, बेटियों को उठाकर उनका कन्वर्जन किया जा रहा है, जबरदस्ती कन्वर्जन किया जा रहा है, और तो और वहाँ के जो ग्रंथी हैं ननकाना साहब के, अब तो उनकी बेटी को उठाकर उसका कन्वर्जन कर दिया। वो ऑन रिकॉर्ड आए हैं, उन्होंने इमरान खान को और जनरल बाजवा को अपील भी करी है कि आप हमारी बेटी हमको वापस दीजिए। सवाल एक पूछा जाएगा, वड्डा सवाल यह पूछा जाएगा इस डिबेट के, पाकिस्तान में सिख कुड़ी के मुस्लिम नौजवानों निकाह से किसू के खतरा है? इस सवाल से असी चर्चा करा, पैनल साडा मौजूद है, उन्होंने तुरा तारुफ करा रहा। यह मुद्दा सोशल मीडिया से बहुत वायरल हो रहा है, इसलिए मालवंत सिंह माली पोलीटिकल कमेंटेटर तौर पर साडा मौजूद रहेंगे, सोशल मीडिया से बहुत एक्टिव रहेंगे। इस करके उन्होंने सद्या कि सोशल मीडिया से किड़ा सच है दसया जा रहा है, असल में सच है कि है, वो इन्हें समझने की कोशिश करा। माली साहब थोड़ा बहुत स्वागत है। अर्शदीप सिंह कलेर ये श्रोमणी अकाली दल के बुलारे ने, वकील ने, तो श्रोमणी अकाली दल इस मुद्दे पर चौतरफा जड़ा वो इस मुद्दे पर गंभीरता दिखाने की कोशिश में लग्या होया, तो इस मुद्दे पर श्रोमणी अकाली दल की आवाज़ जड़ी कि तक पहुँचेगी, सवाल भी बड़ा महत्वपूर्ण है क्योंकि इन होर जथेबंदियां भी जुड़िया हुई हैं। कलेर साहब थोड़ा बहुत स्वागत है। अमरिंदर सिंह सबका मैंबर ने श्रोमणी गुरुद्वारा प्रबंधक कमेटी के, 8 साल श्रोमणी गुरुद्वारा प्रबंधक कमेटी के मैंबर रहे, तो श्रोमणी गुरुद्वारा प्रबंधक कमेटी इस पूरे मामले की भूमिका निभा सकती है, वो इन्हों तो समझने की कोशिश करा कि वैसे हूँ तो SGP के मैंबर ने गए पर बतौर सिख कारकुन इन्हों तो समझने की कोशिश की जाएगी। अमरिंदर सिंह थोड़ा बहुत स्वागत है। प्रोफेसर मनजीत सिंह पोलीटिकल एनलिस्ट के तौर पर साडा मौजूद रहेंगे। प्रोफेसर मनजीत सिंह इस करके सद्या क्योंकि इन जे सियासी गिनती मिनती की जा रही है इस पूरे मामले की, तो उस कश्मीर का मामला तो करतारपुर को क्यों जोड़ा जा रहा है, वो प्रोफेसर मनजीत सिंह तो समझने की कोशिश करेंगे, इस पिछे कोई होर साजिश तो नहीं हैगी। प्रोफेसर मनजीत सिंह थोड़ा बहुत स्वागत है। सब तो पहला सवाल अमरिंदर सिंह तुहानू करना चाहूँगा, अमरिंदर सिंह इस पूरे मामले को किस नज़रिए देखा जाए? देखो केवी जी, मैं बहुत संजीदा चर्चा, तो मैं उम्मीद करूँगा तुम सारे संजीदगी जवाब दोगे। मैं समझदा कि जदों तक जिहड़ी लड़की है विक्टम समझ लो या जिहड़ी इस सारे एपीसोड दे विच जो लड़की है वो जदों तक सामने आ के पब्लिकली नहीं दसदी कि भी हकीकत की है उदों तक इहदे ते दुविधा बनी रहेगी, क्योंकि जिहड़ा फैमिली है लड़की दे भरा हैगे आ उहदे पेरेंट्स हैगे आ वो नैचुरली इस वेले जदों ऐसा कोई वारदात घर दे विच हुंदी है तो शौक दे विच हैगे आ ते वो एक साइड स्टोरी दी दस रहे हैं, लेकिन हकीकत जिहड़ी आ लड़की ही आके दसेगी कि वह अपनी मर्जी दे नाल उस लड़के नाल गई है या कि वह उन्हूं फोर्सिबली चुक के लैके गया। सो जद तक वो सामने नहीं आती, जदों जिवें पाकिस्तान की गवर्नमेंट ने किया उत्थे दे एडमिनिस्ट्रेशन ने किया कि असी तफ्तीश कर रहे हैं कि 24 घंटे के विच असी जिहड़ी है उसनों कंकलूड करन की कोशिश करांगे, सो सानू थोड़ी जी वेट करनी चाहिए है। तो मैं समझदा कि लड़की की एक बारी जिहड़ी बयान है, क्योंकि असी उहदा जिहड़ा एक बयान वायरल हो रहा उहदे विच उह कह रही है कि मैं अपनी मर्जी नाल कर रही हां, लेकिन फिर भी क्योंकि उहदे पेरेंट्स ने कन्फ्यूजन क्रिएट किया या उन्होंने ये मतलब दसन की कोशिश की है भी वह मर्जी नाल नहीं गई है, तो उहदा आना सामने बहुत जरूरी है, तो उत्थे दी एडमिनिस्ट्रेशन नूं लड़की नूं सामने लैके आना चाहिए ता कि जिहड़ा ये मामला है कि सियासत ने जिहड़ा रिएक्ट किया पंजाब दे विचों जां इंडिया दे विचों जिहड़ा रिएक्ट किया उह रिएक्ट जल्दबाजी विच किया गया। देखो मैं उस रिएक्शन नाल सहमत नहीं है, मैं नहीं समझदा कि एक मतलब इंडिविजुअल दे एक मैट्रीमोनियल डिस्प्यूट नूं असी उहनूं करतारपुर दे लांघे नाल जोड़ीए या उसनूं असी कश्मीर दे मुद्दे नाल दी लाइट दे विच देखिए, वो ठीक है वो अपनी जगह ते हैगा है, ये फैमिली दे नाल जो बीती है वो वक्री चीज़ है, उहनूं एडे वड्डे आपां उहनूं पोलीटिकल इशू नाल नहीं जोड़ना चाहिए। ठीक है कलेर साहब, तुसीं जिहड़ा रिएक्शन दित्ता हैगा तुहाडे कोल कोई तां चीज़ां होणगियां जे तुसीं रिएक्शन दे रहे हो एडा वड्डा, ते इह की चीज़ां हैगियां तुहाडे कोल, तुसीं इक वकील वी हो नाल? मैं इस गल ते कहना चाहूँगा जी कि जो वो लड़की की वीडियो सामने आई है
ਜਿੰਨੀ ਕੋ ਵੀਡੀਓ 'ਤੇ ਗੱਲ ਕਰ ਰਹੀ ਹੈ ਆਪਾਂ ਉਹਦੇ 'ਤੇ ਈਜ਼ੀਲੀ ਮੇਕਆਊਟ ਕਰ ਸਕਦੇ ਹਾਂ ਉਸ ਗੱਲ 'ਤੇ ਕਿ ਉਹਦੇ ਸਾਹਮਣੇ ਕੋਈ ਬੰਦਾ ਖੜ੍ਹਾ ਉਹਨੂੰ ਉਹ ਚੀਜ਼ਾਂ ਦੱਸ ਰਿਹਾ ਅਤੇ ਉਹ ਬੋਲ ਰਹੀ ਹੈ। ਜੋ ਉਸ ਪਰਿਵਾਰ ਦਾ ਰਿਐਕਸ਼ਨ ਹੈ, ਜੋ ਉਹਦੇ ਬ੍ਰਦਰ ਦਾ, ਜੋ ਉਹਦੇ ਫਾਦਰ ਦਾ ਰਿਐਕਸ਼ਨ ਹੈ, ਉਹ ਰਿਐਕਸ਼ਨ ਤੋਂ ਇੱਦਾਂ ਪਤਾ ਲੱਗਦਾ ਹੈ ਕਿ ਇਹ ਲੜਕੀ ਨੂੰ ਫੋਰਸਫੁਲੀ ਕਿਸੇ ਕੈਪਟੀਵਿਟੀ 'ਚ ਰੱਖ ਕੇ ਉਸ ਤੋਂ ਇੱਕ ਵੀਡੀਓ ਜਾਰੀ ਕਰਵਾਈ ਗਈ ਹੈ। ਅਸਲ ਇਸਦਾ ਸੱਚ ਕੀ ਹੈ ਉਹ ਇਨਵੈਸਟੀਗੇਸ਼ਨ 'ਚ ਆਏਗਾ। ਬਟ ਅਗਰ ਕਿਸੇ ਦਾ ਧਰਮ ਪਰਿਵਰਤਨ ਜ਼ੋਰ ਜ਼ਬਰਦਸਤੀ ਨਾਲ ਕੀਤਾ ਜਾਂਦਾ, ਅਕਾਲੀ ਦਲ ਉਹਦੇ ਹਮੇਸ਼ਾ ਖਿਲਾਫ ਹੈ, ਉਹਦੀ ਆਵਾਜ਼ ਹਮੇਸ਼ਾ ਹੀ ਚੁੱਕਦਾ ਰਹੇਗਾ। ਤੁਸੀਂ ਇਸ ਮਾਮਲੇ ਨੂੰ ਸਿਆਸੀ ਰੰਗਤ ਕਿਉਂ ਦੇ ਰਹੇ ਹੋ ਕਲੇਰ ਸਾਹਿਬ? ਸਿਆਸੀ ਰੰਗਤ ਤੁਹਾਡੇ ਲੀਡਰ ਇਹ ਕਹਿ ਰਹੇ ਆ ਕਿ ਜਿਹੜੇ ਪੰਜਾਬ 'ਚ ਬੈਠੇ ਦੋਸਤ ਆ ਉਹ ਇਹ ਮਾਮਲਾ ਚੁੱਕਣ, ਤੁਸੀਂ ਆਪ ਹੀ ਉਹਨਾਂ ਚੀਜ਼ਾਂ ਨਾਲ ਜੋੜ ਰਹੇ ਹੋ ਜਿਨ੍ਹਾਂ ਤੋਂ ਤੁਹਾਨੂੰ ਅਵਾਇਡ ਕਰਨਾ ਚਾਹੀਦਾ, ਤੁਸੀਂ ਆਪ ਉਹਨਾਂ ਮਾਮਲਿਆਂ ਨਾਲ ਜੋੜ ਰਹੇ ਹੋ। ਨਹੀਂ, ਤੁਸੀਂ ਉਹ ਸਟੇਟਮੈਂਟ ਨੂੰ ਧਿਆਨ ਨਾਲ ਸੁਣੋ। ਮਾਮਲਾ ਚੁੱਕੋ ਸਿਰਫ ਅਗਰ ਜ਼ਬਰਦਸਤੀ ਧਰਮ ਪਰਿਵਰਤਨ ਹੋਇਆ। ਇਸ ਇਸ਼ੂ ਨੂੰ ਨਾ ਤਾਂ ਕਰਤਾਰਪੁਰ ਨਾਲ ਜੋੜ ਕੇ ਮਿਸਟਰ ਸਿੱਧੂ ਹੁਣ ਕਿਸ ਕਪੈਸਿਟੀ ਤਹਿਤ ਮਾਮਲਾ ਚੱਕਣਗੇ? ਤੁਸੀਂ ਨਾਮ ਨਹੀਂ ਲਿੱਤਾ ਉਹਨਾਂ ਦਾ, ਪਰ ਖਦਸ਼ਾ ਤਾਂ ਇਹੀ ਹੈ ਨਾ, ਤੁਸੀਂ ਸਿੱਧਾ ਨਿਸ਼ਾਨਾ ਤਾਂ ਉਹਨਾਂ 'ਤੇ ਇਹੀ ਲਾਇਆ। ਤੁਸੀਂ ਮਿਸਟਰ ਸਿੱਧੂ ਨੂੰ ਵਿੱਚ ਕਿਉਂ ਲਿਆ ਰਹੇ? ਮੈਂ ਸਮਝ ਨਹੀਂ ਆ ਰਿਹਾ, ਮੈਂ ਮਿਸਟਰ ਸਿੱਧੂ ਦਾ ਮੈਤੀ ਨਹੀਂ ਹੈਗਾ। ਅਸੀਂ ਮਨੋਰਥ ਜਿਹੜੀ ਸਿਆਸਤ ਤੁਸੀਂ ਕਰਦੇ ਪਏ ਹੋ, ਤੁਸੀਂ ਮਾਮਲੇ ਸੰਜੀਦਗੀ ਦੇ ਵਿੱਚ ਤੁਸੀਂ ਮਿਸਟਰ ਸਿੱਧੂ ਨੂੰ ਕਿਉਂ ਵਾੜ ਰਹੇ ਹੋ? ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਹੈ। ਅਗਰ ਕਿਤੇ ਵੀ ਕੋਈ ਮਨੋਰਟੀ ਦੇ ਉੱਤੇ ਕੋਈ ਧੱਕਾ ਜ਼ੁਲਮ ਹੋਊਗਾ, ਉਹਦੇ ਲਈ ਆਵਾਜ਼ ਚੱਕਣਾ ਸਾਡਾ ਫਰਜ਼ ਹੈ। ਇਸ ਨੂੰ ਅਸੀਂ ਕੋਈ ਪੋਲੀਟੀਕਲ ਐਂਗਲ ਨਹੀਂ ਦੇ ਰਹੇ। ਫਿਲਹਾਲ ਇਹ ਜਿੰਨੀਆਂ ਸਟੇਟਮੈਂਟਸ ਤੁਸੀਂ ਦੇਖੀਆਂ ਨੇ ਇਹ ਸਿਰਫ ਤੇ ਸਿਰਫ ਇਸੇ ਗੱਲ 'ਤੇ ਨੇ ਕਿ ਜ਼ਬਰਦਸਤੀ ਕਿਸੇ ਦਾ ਧਰਮ ਪਰਿਵਰਤਨ ਕਰਨਾ ਕਿੱਥੋਂ ਦੀ ਸਿਆਣਪ ਹੈ। ਮੇਰਾ ਸਵਾਲ ਇਸ ਕਰਕੇ ਸੀਗਾ ਮਿਸਟਰ ਕਲੇਰ, ਮੇਰਾ ਸਵਾਲ ਇਸ ਕਰਕੇ ਸੀਗਾ, ਕੇਂਦਰ ਵਿੱਚ ਤੁਸੀਂ ਖੁਦ ਮੰਤਰੀ ਹੋ, ਕੇਂਦਰੀ ਮੰਤਰੀ ਜਦੋਂ ਇਹ ਬਿਆਨ ਦੇਵੇ ਤਾਂ ਫਿਰ ਸ਼ੋਭਾ ਨਹੀਂ ਦਿੰਦਾ ਗਾ ਕੇਂਦਰ ਨੂੰ ਇਹ ਮਾਮਲਾ ਟੇਕਅਪ ਕਰਨਾ ਚਾਹੀਦਾ। ਤੁਸੀਂ ਕਈ ਨੇ ਦੋਸਤ ਮਾਮਲਾ ਚੁੱਕੇ, ਮੈਨੂੰ ਤਾਂ ਇਹ ਸਵਾਲ ਨਹੀਂ ਸਮਝ ਆ ਰਿਹਾ। ਇੱਕ ਵਾਰ ਤੁਸੀਂ ਜਦੋਂ ਕਰਤਾਰਪੁਰ ਲੰਘ ਗਿਆ ਜ਼ਿਕਰ ਕਰਦੇ ਹੋ, ਤੁਸੀਂ ਕਹਿੰਦੇ ਕ੍ਰੈਡਿਟ ਮਿਸਟਰ ਸਿੱਧੂ ਨੂੰ ਕਿਉਂ ਦੇ ਰਹੇ ਹੋ ਤੁਸੀਂ ਲੋਕ? ਸਵਾਲ ਇਹ ਹੈ ਤੁਸੀਂ ਹੁਣ ਕਿਉਂ ਸਵਾਲ ਮਿਸਟਰ ਸਿੱਧੂ ਤੋਂ ਕਰ ਰਹੇ ਹੋ? ਅਸੀਂ ਮਿਸਟਰ ਸਿੱਧੂ ਤੋਂ ਸਵਾਲ ਨਹੀਂ ਕਰ ਰਹੇ ਜੀ, ਇਹ ਸਿਰਫ ਤੇ ਸਿਰਫ ਅਸੀਂ ਪਾਕਿਸਤਾਨ ਦੀ ਗਵਰਨਮੈਂਟ ਨੂੰ ਕਹਿ ਰਹੇ ਹਾਂ। ਜੋ ਲਫ਼ਜ਼ ਉਹਨਾਂ ਨੇ ਵਰਤੇ ਨੇ ਉਹ ਲਫ਼ਜ਼ਾਂ 'ਤੇ ਉਹ ਬਿਹਤਰ ਦੱਸ ਸਕਦੇ ਨੇ, ਬਟ ਅਗਰ ਸਿੱਖਾਂ ਦੇ ਉੱਤੇ ਦੇਸ਼ ਦੇ ਵਿੱਚ ਜਾਂ ਦੇਸ਼ ਤੋਂ ਬਾਹਰ ਕਿਤੇ ਵੀ ਕੋਈ ਮੰਦਭਾਗੀ ਘਟਨਾ ਹੋਏਗੀ, ਅਕਾਲੀ ਦਲ ਉਹਦੀ ਆਵਾਜ਼ ਚੱਕੇਗਾ। ਪ੍ਰਸਮਨਜੀਤ ਸਿੰਘ, ਇਸ ਪੂਰੇ ਘਟਨਾਕ੍ਰਮ ਨੂੰ ਸਿਆਸੀ ਚਸ਼ਮੇ ਨਾਲ ਕਿਉਂ ਦੇਖਿਆ ਜਾ ਰਿਹਾ? ਦੇਖੋ ਅਰਸ਼ਦੀਪ, ਉਹਨਾਂ ਨੇ ਖੁਦ ਹੀ ਕਹਿਤਾ ਕਿ ਕੋਈ ਉਹਦੇ ਤੋਂ ਘਵਾ ਰਿਹਾ, ਜਾਣੀ ਇਉਂ ਲੱਗਦਾ। ਹੁਣ ਇਹ ਲੱਗੀ ਤਾਂ ਕੁਛ ਵੀ ਜਾ ਸਕਦਾ, ਦੂਜਿਆਂ ਨੂੰ ਕੁਛ ਲੱਗਦਾ, ਤੀਜੇ ਨੂੰ ਕੁਛ ਲੱਗਦਾ, ਇਹ ਆਪੋ ਆਪਣੀਆਂ ਕਿਆਸ ਰਾਈਆਂ ਹੈਗੀਆਂ। ਮੇਰਾ ਖਿਆਲ ਹੈ ਕਿ ਜਦੋਂ ਲੱਗਣ ਵਾਲੀ ਗੱਲ ਹੋਵੇ ਅਤੇ ਅਸਲੀਅਤ ਦਾ ਨਾ ਪਤਾ ਹੋਵੇ, ਸਾਰੇ ਹੀ ਰਾਜਨੀਤਿਕ ਲੀਡਰਾਂ ਨੂੰ ਵੀ, ਖਾਸ ਕਰ ਜਿਹੜੇ ਪੰਜਾਬ ਨਾਲ ਬਿਲੋਂਗ ਕਰਦੇ ਆ ਔਰ ਉਹਦੇ 'ਚ ਵੀ ਜਿਹੜੇ ਸਿੱਖ ਸਮੁਦਾਇ ਨਾਲ ਹੈਗੇ ਆ, ਉਹਨਾਂ ਨੂੰ ਬਹੁਤ ਧਿਆਨ ਨਾਲ ਅਤੇ ਧੀਰਜ ਨਾਲ ਸੋਚ ਕੇ ਕੋਈ ਵੀ ਬਿਆਨ ਦੇਣਾ ਚਾਹੀਦਾ। ਕਾਰਨ ਇੱਕ ਤਾਂ ਸਾਡਾ ਕਰਤਾਰਪੁਰ ਕੋਰੀਡੋਰ ਦਾ ਮਾਮਲਾ ਆ, ਜਿਹੜਾ ਕਿ ਬੜਾ ਐਡਵਾਂਸ ਸਟੇਜ ਦੇ ਉੱਤੇ ਆ। ਕੱਲ੍ਹ ਤੋਂ ਜਿਹੜਾ ਐਤਵਾਰ ਤੋਂ, ਜਿਹੜਾ ਪਰਸੋਂ ਤੋਂ ਉੱਥੇ ਸ਼ੁਰੂ ਹੋ ਜਾਣੀ ਆ ਰਜਿਸਟ੍ਰੇਸ਼ਨ, ਜਿਨ੍ਹਾਂ ਨੇ ਜਾਣਾ ਉੱਥੇ ਉਹਨਾਂ ਲਈ, ਉਹਨਾਂ ਨੇ ਇੱਕ ਮਹੀਨੇ ਦੀ ਰਜਿਸਟ੍ਰੇਸ਼ਨ ਖੋਲ੍ਹੀ ਹੈ। ਅਤੇ ਇਹ ਸਾਰਾ ਕੰਮ ਜਿਹੜਾ ਸਿਰੇ ਲੱਗਣ ਲੱਗਾ, ਅਤੇ ਅਸੀਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਕੋਈ ਕੜੱਤਣ ਜਾਂ ਕੋਈ ਪਾਸਾ ਪਲਟ ਜਾਏ। ਦੂਜੀ ਗੱਲ, ਜਿੱਥੇ ਵੀ ਘੱਟ ਗਿਣਤੀਆਂ ਹੈਗੀਆਂ ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ, ਉੱਥੇ 20,000 ਕੁੱਲ ਸਿੱਖ ਹੈਗੇ ਆ, ਉਹ ਵੀ ਖੈਬਰ ਪਖਤੂਨਖਵਾ ਦੇ ਵਿੱਚ ਜ਼ਿਆਦਾ ਜਾਂ ਟ੍ਰਾਈਬਲ ਏਰੀਏ ਦੇ ਵਿੱਚ ਹੈਗਾ, ਅਤੇ ਉਹ ਬੜੇ ਥੋੜ੍ਹੇ ਸਿੱਖ ਹੈਗੇ, ਜ਼ਿਆਦਾ ਹਿੰਦੂ ਹੈ 40,00,000 ਹਿੰਦੂ ਹੈਗੇ ਆ। ਪਰ ਜਿਹੜੀ ਧੱਕਾ, ਇਹ ਨਹੀਂ ਮੈਂ ਕਹਿੰਦਾ ਕਿ ਕਿਤੇ ਧੱਕਾ ਨਹੀਂ ਹੁੰਦਾ ਹੋਊਗਾ, ਉੱਥੇ ਬੜੇ ਉਹ ਫਨਾਟਿਕ ਟਾਈਪ, ਫੰਡਾਮੈਂਟਲਿਸਟ ਟਾਈਪ ਹੀ ਹੈਗੇ, ਪਰ ਇੱਥੇ ਵੀ ਜਿੱਥੇ ਜਿਹੜੀ ਹਿੰਦੂ ਮੈਜੋਰਿਟੀ ਸਟੇਟ ਆ, ਘਰ ਵਾਪਸੀ ਅਤੇ ਆਦਿਵਾਸੀਆਂ ਨੂੰ ਕਨਵਰਟ ਕਰਨਾ, ਹੋਰ ਸਾਰਾ ਕਰਨਾ, ਇੱਥੇ ਵੀ ਚੱਲਦਾ। ਇੱਥੇ ਵੀ ਲਵ ਜਿਹਾਦ ਦੇ ਉੱਤੇ, ਨਾਂ ਦੇ ਉੱਤੇ ਜਿਹੜੀਆਂ ਲਿੰਚਿੰਗ, ਉਹ ਸਾਰਾ ਕੁਝ ਹੁੰਦਾ, ਬਹੁਤ ਕੁਝ ਹੁੰਦਾ ਹੈ ਪਾਰਕਾਂ 'ਚੋਂ ਫੜ ਫੜ ਕੇ ਜੋ ਹੁੰਦਾ, ਪਰ ਇਹ ਹੋਣਾ ਨਹੀਂ ਸਟੇਟ ਵੱਲੋਂ ਚਾਹੀਦਾ। ਮੇਰਾ ਮਤਲਬ ਭਾਵੇਂ ਜੀ, ਪਰ ਇੰਨੀ ਗੱਲ ਇਹ ਹੈ ਕਿ ਜਦ ਤੱਕ ਸਾਡੇ ਕੋਲ ਫੈਕਟ ਨਹੀਂ ਆਉਂਦਾ ਕੇਪੀ ਸਿੰਘ, ਸਿੱਧੀ ਗੱਲ ਇਹ ਹੈਗੀ, ਉਦੋਂ ਤੱਕ ਐਡੇ ਵੱਡੇ ਬਿਆਨ ਦੇਣ ਦੀ ਕੋਈ ਲੋੜ ਨਹੀਂ। ਠੀਕ ਹੈ, ਇੱਕ ਛੋਟਾ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਵਾਪਸ ਆਵਾਂਗੇ। ਕਿਤੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਸਾਜ਼ਿਸ਼ ਤਾਂ ਨਹੀਂ ਹੈਗੀ? ਸਵਾਲ ਇਸ ਕਰਕੇ ਪੁੱਛਿਆ ਜਾ ਰਿਹਾ ਹੈਗਾ ਕਿਉਂਕਿ ਇਸ ਸਵਾਲ ਦੇ ਵਿੱਚ ਬਹੁਤ ਵੱਡੇ ਸਵਾਲ ਲੁਕੇ ਹੋਏ ਆ ਅਤੇ ਉਹਨਾਂ ਦੇ ਜਵਾਬ ਲੱਭਣੇ ਲਾਜ਼ਮੀ ਹੈਗਾ। ਬ੍ਰੇਕ ਤੋਂ ਵਾਪਸ ਆਵਾਂਗੇ, ਕੋਸ਼ਿਸ਼ ਕਰਾਂਗੇ ਸੰਜੀਦਾ ਚਰਚਾ ਹੋਵੇ, ਜਦੋਂ ਤੱਕ ਤੁਹਾਡੇ ਕੋਲ ਫੈਕਟਸ ਨਾ ਹੋਣ ਵੈਸੇ ਚਰਚਾ ਕਰਨੀ ਬੰਦ ਹੀ ਨਹੀਂ ਕੀ। ਪਰ ਵਾਰ ਵਾਰ ਸਾਨੂੰ ਇਹ ਸਵਾਲ ਪੁੱਛਿਆ ਗਿਆ, ਤੁਸੀਂ ਇਸ ਮੁੱਦੇ ਚਰਚਾ ਕਿਉਂ ਨਹੀਂ ਕਰਦੇ ਪਏ? ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਮੁੱਦੇ ਦੀ ਤਹਿਤ ਤੱਕ ਜੋ ਅਸੀਂ ਜਾਂਚ ਜਿਹੜੀਆਂ ਏਜੰਸੀਆਂ ਹੈਗੀਆਂ ਜੋ ਉਹਨਾਂ ਦੇ ਜ਼ਰੀਏ ਜਾਂ ਸੋਸ਼ਲ ਮੀਡੀਆ 'ਤੇ ਜੋ ਵਾਇਰਲ ਹੋ ਰਿਹਾ ਉਹਨਾਂ ਦੇ ਜ਼ਰੀਏ ਅਸੀਂ ਕੁਝ ਪੜਚੋਲ ਕਰ ਸਕੀਏ, ਉਹ ਕੋਸ਼ਿਸ਼ ਵਿੱਚ ਲੱਗੀਆਂ। ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਪਾਕਿਸਤਾਨ ਵਿੱਚ ਸਿੱਖ ਕੁੜੀ ਦੇ ਮੁਸਲਿਮ ਨੌਜਵਾਨਾਂ ਨਿਕਾਹ 'ਤੇ ਕਿਸ ਨੂੰ ਕਿਹੜਾ ਖਤਰਾ? ਮਾਲੀ ਸਾਹਿਬ, ਤੁਸੀਂ ਸੋਸ਼ਲ ਮੀਡੀਆ 'ਤੇ ਬਹੁਤ ਐਕਟਿਵ ਰਹਿੰਦੇ ਹੋ, ਵੈਸੇ ਮੈਂ ਤਾਂ ਇੰਨਾ ਐਕਟਿਵ ਹੈ ਨਹੀਂ ਗਾ। ਮਾਲੀ ਸਾਹਿਬ, ਇਹ ਸੋਸ਼ਲ ਮੀਡੀਆ ਦਾ ਬਣਾਇਆ ਹੋਇਆ
ਇਹਦੇ ਵਿੱਚ ਇਹ ਆ ਵੀ ਆਪਣੀ ਮਰਜ਼ੀ ਨਾਲ ਧਰਮ ਪਰਿਵਰਤਨ ਜੇ ਕੋਈ ਕਰਦਾ ਉਹਤੇ ਵੀ ਕੋਈ ਜ਼ਬਰਦਸਤੀ ਜਾਂ ਰੋਕ ਨਹੀਂ ਹੋਣੀ ਚਾਹੀਦੀ। ਜਦੋਂ ਤੁਸੀਂ ਕਹਿੰਦੇ ਜ਼ਬਰ ਹੀ ਨਹੀਂ ਹੋਣਾ ਚਾਹੀਦਾ, ਇਹਦਾ ਮਤਲਬ ਮਰਜ਼ੀ ਨਾਲ ਚੇਂਜ ਹੋ ਸਕਦਾ। ਧਰਮਾਂ ਦੇ ਵਿੱਚ ਲੋਕਾਂ ਦੀ ਤਬਦੀਲੀ, ਕੋਈ ਨਾਸਤਿਕ ਹੋਣਾ ਫਿਰ ਮੁੜ ਕੇ ਆਸਤਿਕ ਹੋਣਾ, ਇੱਕ ਨਿਚਲ ਵਰਤਾਰਾ। ਦੂਜੀ ਗੱਲ ਇਤਿਹਾਸਕ ਤੌਰ 'ਤੇ ਵੀ ਅਸੀਂ ਦੇਖੀਏ ਵੀ ਇਹ ਅੰਤਰ ਧਰਮ ਅੰਤਰ ਜਾਤੀ ਵਿਆਹ ਹੁੰਦੇ ਰਹਿੰਦੇ ਨੇ। ਤੁਸੀਂ ਕੁਦਰਤੀ ਵਰਤਾਰਿਆਂ ਨੂੰ ਦੱਸ ਰਹੇ ਹੋ ਮਾਲੀ ਸਾਹਿਬ, ਪਰ ਸਵਾਲ ਇਹ ਹੈਗਾ, ਕੌਮ ਇਹ ਸਵਾਲ ਪੁੱਛ ਰਹੀ ਹੈ ਕਿ ਸਿੱਖ ਭਾਈਚਾਰੇ ਨੂੰ ਖਤਰਾ ਪੈਦਾ ਹੋ ਗਿਆ ਇਸ ਪੂਰੇ ਮਸਲੇ ਦੇ ਨਾਲ? ਤੁਸੀਂ ਇਸ ਸਵਾਲ ਦੇ ਨਾਲ ਇਤਫਾਕ ਰੱਖਦੇ ਹੋ ਕਿ ਨਹੀਂ ਰੱਖਦੇ? ਮੈਂ ਤਾਂ ਬਿਲਕੁਲ ਕਲੀਅਰ ਹਾਂ ਵੀ ਇਹ ਮਾਮਲਾ ਇਹੋ ਜਿਹਾ ਹੈ ਹੀ ਨਹੀਂ ਜਿਹਨੂੰ ਇਸ ਲੈਵਲ ਤੱਕ ਤੂਲ ਦਿੱਤੀ ਜਾਵੇ। ਤੁਸੀਂ ਮੈਨੂੰ ਇਹ ਦੱਸੋ ਜੀ, ਬੀਜੇਪੀ ਦੇ ਚੋਟੀ ਦੇ ਨੇਤਾਵਾਂ ਦੀਆਂ ਬੇਟੀਆਂ ਨੇ ਮੁਸਲਮਾਨਾਂ ਨਾਲ ਵਿਆਹ ਕਰਾਇਆ ਹੋਇਆ, ਉਹਨਾਂ ਨੂੰ MP ਬਣਾਇਆ ਹੋਇਆ ਤੇ ਅਹੁਦੇ ਦਿੱਤੇ ਹੋਏ ਨੇ ਸਾਡੇ ਪੰਜਾਬ ਦੇ ਵਿੱਚ। ਮਾਲੀ ਸਾਹਿਬ ਵਿਆਹ ਕਰਵਾਉਣਾ ਇੱਕ ਵੱਖਰੀ ਚੀਜ਼ ਹੈ, ਜਬਰੀ ਧਰਮ ਪਰਿਵਰਤਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਉਸ ਨੂੰ ਅਸੀਂ ਉਸ ਨਾਲ ਕਿਵੇਂ ਜੋੜੀਏ ਜਿਵੇਂ ਤੁਸੀਂ ਜੋੜ ਰਹੇ ਹੋ? ਨਹੀਂ, ਜਬਰੀ ਧਰਮ ਪਰਿਵਰਤਨ, ਧਰਮ ਪਰਿਵਰਤਨ ਇੱਕ ਵੱਖਰਾ ਮੁੱਦਾ, ਜਬਰੀ ਧਰਮ ਪਰਿਵਰਤਨ ਇੱਕ ਵੱਖਰਾ ਮੁੱਦਾ। ਨਹੀਂ ਦੇਖੋ, ਜੇ ਤੁਹਾਡੇ ਕੋਲੇ ਠੋਸ ਸਬੂਤ ਆਉਂਦੇ ਨੇ ਇਸ ਗੱਲ ਦੇ, ਬਿਲਕੁਲ ਇਹਦਾ ਵਿਰੋਧ ਹੋਣਾ ਚਾਹੀਦਾ। ਪਰ ਦੇਖੋ ਇੱਕ ਹਕੀਕਤ ਆ, ਸਾਡੇ ਪੰਜਾਬ ਦੇ ਵਿੱਚ ਵੀ ਹਕੀਕਤ ਆ, ਜਦੋਂ ਬੱਚਾ ਬੱਚੀ ਆਪਣੀ ਮਰਜ਼ੀ ਨਾਲ ਸ਼ਾਦੀ ਕਰਾਉਂਦੇ ਆ ਤਾਂ ਉਹਨਾਂ ਦੇ ਮਾਂ ਬਾਪ ਦਾ ਰਿਐਕਸ਼ਨ ਜਿਹੜਾ ਹੁੰਦਾ, ਖਾਸ ਕਰਕੇ ਕੁੜੀ ਵਾਲਿਆਂ ਦਾ, ਉਹ ਇਸੇ ਤਰ੍ਹਾਂ ਹੁੰਦਾ ਵੀ ਸਾਡੀ ਬੇਟੀ ਨੂੰ ਵਰਗਾ ਲਿਆ ਜੀ, ਧੱਕਾ ਹੋ ਗਿਆ ਜੀ। ਹਾਈ ਕੋਰਟ 'ਚ ਆਓ ਜੀ ਤੁਸੀਂ, ਸੈਂਕੜੇ ਕੇਸ ਪਏ ਨੇ ਜਿੱਥੇ ਕੁੜੀਆਂ ਆਉਂਦੀਆਂ ਨੇ, ਉਹਨਾਂ ਦੇ ਮਾਂ ਬਾਪ ਸਾਹਮਣੇ ਹੁੰਦੇ ਨੇ, ਉਹ ਬਿਆਨ ਦਿੰਦੀਆਂ ਨੇ ਵੀ ਅਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ। ਹਾਈ ਕੋਰਟ ਸਿਕਿਉਰਿਟੀ ਦਿੰਦਾ, ਨਤਾਰਾ ਤਾਂ ਉੱਥੇ ਹੋਣਾ ਜੀ। ਗੱਲ ਨਹੀਂ, ਹੁਣ ਕਿਸ ਮਾਮਲੇ 'ਤੇ ਬਹਿਸ ਹੋਣੀ ਚਾਹੀਦੀ, ਇਤਿਹਾਸਕ ਤੌਰ 'ਤੇ, ਨੈਤਿਕ ਤੌਰ 'ਤੇ ਜਾਂ ਕਾਨੂੰਨੀ ਤੌਰ 'ਤੇ? ਜਿਹੜੇ ਨੁਕਤੇ ਤੁਸੀਂ ਕਹਿ ਰਹੇ ਹੋ ਸਾਨੂੰ ਧਿਆਨ 'ਚ ਰੱਖਦਿਆਂ ਬਹਿਸ ਇਹਦੇ ਬਾਰੇ ਕਰਨੀ ਚਾਹੀਦੀ ਆ, ਪਰ ਸਾਨੂੰ ਇੱਕ ਪ੍ਰਸੰਗ ਧਿਆਨ 'ਚ ਰੱਖਣਾ ਚਾਹੀਦਾ। ਹੁਣ ਇੱਕ ਗੱਲ ਤੁਸੀਂ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਇਸ਼ੂ ਦੇਖੋ ਜੀ, ਮਤਲਬ ਇਸ ਗੱਲ ਨੂੰ ਚੱਕ ਕੇ ਉਹਨਾਂ ਨੇ ਐਂਟੀ ਪਾਕਿਸਤਾਨ ਜਿਹੜੀ ਉਹਨਾਂ ਦੀ ਟੋਨ ਚੱਲ ਰਹੀ ਆ, ਚਾਹੇ ਸਿੱਧੂ ਦੇ ਖਿਲਾਫ ਹੋਵੇ। ਹੁਣ ਭਾਈ ਸਾਹਿਬ ਕਹਿੰਦੇ ਨੇ ਵੀ ਸਿੱਧੂ ਦਾ ਜ਼ਿਕਰ ਨਹੀਂ, ਤੇ ਕਿਹਨੂੰ ਨਹੀਂ ਪਤਾ ਵੀ ਜਿਹੜੇ ਦੋਸਤ ਨੇ ਦੋਸਤ ਨੂੰ ਗੱਲ ਕਹਿਣ? ਕਿਉਂਕਿ ਹੁਣ ਤੱਕ ਸਿੱਧੂ ਇਹੀ ਕਹਿੰਦਾ ਆ ਰਿਹਾ ਵੀ ਮੈਂ ਦੋਸਤੀ ਕਰਕੇ ਉੱਥੇ ਗਿਆ ਸੀ, ਦੋਸਤੀ ਕਰਕੇ ਗੱਲ ਹੋਈ ਆ। ਤੁਸੀਂ ਹਮਲਾ ਸਿੱਧੂ 'ਤੇ ਕਰ ਰਹੇ ਹੋ, ਹਮਲਾ ਪਾਕਿਸਤਾਨ 'ਤੇ ਕਰ ਰਹੇ ਹੋ। ਇਹੀ ਰਿਪੋਰਟਾਂ ਨੇ ਕੁਛ ਦਿਨ ਪਹਿਲਾਂ ਵੀ ਪਾਕਿਸਤਾਨ ਦੇ ਵਿੱਚ ਇੱਕ ਵੀ ਸਿੱਖ ਬੱਚਾ ਪਤਿਤ ਨਹੀਂ, ਜਿੰਨੇ ਸਿੱਖ ਪਰਿਵਾਰ ਨੇ 100% ਗੁਰਬਾਣੀ ਨਾਲ ਜੁੜੇ ਹੋਏ ਨੇ ਅਤੇ ਰਹਿਤ ਮਰਿਆਦਾ ਨਾਲ ਜੁੜੇ ਹੋਏ ਨੇ, ਪਹਿਰਾਵਾ ਵੀ ਉਹਨਾਂ ਦਾ ਇਹੋ ਜਿਹਾ। ਮੰਨ ਲਓ ਉਹਨਾਂ ਦੇ ਵਿੱਚੋਂ ਇੱਕ ਬੱਚਾ ਆਪਣੀ ਮਰਜ਼ੀ ਨਾਲ ਵੀ ਇਹੋ ਜਿਹਾ ਚੱਕ ਲੈਂਦਾ, ਇਹਦੇ ਨਾਲ ਕੋਈ ਵੱਡਾ ਚੱਕ ਥੱਲ ਨਹੀਂ ਹੋ ਜਾਣੀ, ਜ਼ਬਰਦਸਤੀ ਦਾ ਵਿਰੋਧ ਹੋਣਾ ਚਾਹੀਦਾ। ਠੀਕ ਹੈ। ਮੇਰਾ ਸਵਾਲ ਹੈ ਕਲੇਰ ਸਾਹਿਬ, ਇਸ ਮੁੱਦੇ ਨੂੰ ਕੌਮਾਂਤਰੀ ਰੰਗਤ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਮੈਂ ਇਸ ਗੱਲ ਨੂੰ ਫਿਰ ਦੁਬਾਰਾ ਕਲੀਅਰ ਕਰ ਦਿੰਦਾ ਜੀ ਕਿ ਇਹਨੂੰ ਕੋਈ ਕੌਮਾਂਤਰੀ ਰੰਗਤ ਦੇਣੀ, ਨਾ ਹੀ ਅਕਾਲੀ ਦਲ ਚਾਹੁੰਦਾ ਕਿ ਇਹੋ ਜਿਹਾ ਕੋਈ ਮੁੱਦਾ ਕਰਤਾਰਪੁਰ ਕੋਰੀਡੋਰ ਨਾਲ ਜੋੜਿਆ ਜਾਵੇ, ਕਿਉਂਕਿ ਉਹ ਇੱਕ ਬਹੁਤ ਵੱਡੀ ਵਿਸ਼ੇਸ਼ ਅਤੇ ਅਲੱਗ ਗੱਲ ਹੈ। ਕਰਤਾਰਪੁਰ ਕੋਰੀਡੋਰ ਬਹੁਤ ਸਿੱਖਾਂ ਦੀਆਂ ਅਰਦਾਸਾਂ ਨੂੰ ਬੂਰ ਪਿਆ, ਜਿਹਦੇ ਕਰਕੇ ਉਹ ਖੁੱਲ੍ਹਣ ਜਾ ਰਿਹਾ। ਅਕਾਲੀ ਦਲ ਸਿਰਫ ਅਤੇ ਸਿਰਫ ਇੱਕ ਸਿੱਖਾਂ ਦੀ ਉੱਥੇ ਜਿਹੜੇ, ਅਗਰ ਉਹਨਾਂ 'ਤੇ ਕੋਈ ਜ਼ਬਰਦਸਤੀ ਹੋ ਰਹੀ ਹੈ, ਉਹਨਾਂ ਦੀ ਆਵਾਜ਼ ਚੱਕ ਰਿਹਾ, ਉਹਨਾਂ ਦੇ ਪਰਿਵਾਰ ਦੀ ਆਵਾਜ਼ ਚੱਕ ਰਿਹਾ, ਉਹਦੇ ਭਰਾ ਦੀ ਆਵਾਜ਼ ਚੱਕ ਰਿਹਾ, ਉਹਦੇ ਬਾਪ ਦੀ ਆਵਾਜ਼ ਚੱਕ ਰਿਹਾ। ਮੈਂ ਫਿਰ ਦੁਬਾਰਾ ਇਸ ਗੱਲ 'ਤੇ ਕਲੈਰਿਟੀ ਕਰ ਦਿੰਦਾ ਕਿ ਇਹੀ ਜੀ ਕੋਈ ਗੱਲ ਨਹੀਂ। ਅਗਰ ਆਪਣੀ ਮਰਜ਼ੀ ਨਾਲ ਉਰੇ ਕਿਸੇ ਨੇ ਕੋਈ ਧਰਮ ਚੁਣਿਆ, ਇਹ ਉਹ ਇੰਸਟਾਂਸ ਜਾਂ ਉਹ ਕੇਸ ਨਹੀਂ ਹੈਗਾ। ਇਹ ਤਾਂ ਜ਼ਿਆਦਾ ਆਵਾਜ਼ ਹੈ ਅਤੇ ਜ਼ਿਆਦਾ ਰੌਲਾ ਇਸ ਗੱਲ ਦਾ ਹੈ ਕਿ ਉਹਦੇ 'ਤੇ ਜ਼ਬਰਦਸਤੀ ਕਰਕੇ ਅਗਰ ਕਿਸੇ ਦਾ ਧਰਮ ਪਰਿਵਰਤਨ ਆਪਾਂ ਕਰਦੇ ਹਾਂ ਤਾਂ ਉਹ ਸਰਾਸਰ ਗਲਤ ਹੈ। ਹਰ ਇੱਕ ਨੂੰ ਰਾਈਟ ਹੈ, ਅਗਰ ਉਹ ਆਪਣੀ ਮਰਜ਼ੀ ਨਾਲ ਕੁਛ ਚੁਣਦਾ ਹੈ ਤਾਂ ਠੀਕ ਹੈ, ਪਰ ਜ਼ਬਰਦਸਤੀ ਕਿਸੇ ਦੇ ਧਰਮ ਪਰਿਵਰਤਨ ਦੇ ਖਿਲਾਫ ਅਕਾਲੀ ਦਲ ਆਵਾਜ਼ ਚੱਕੇਗਾ, ਪਹਿਲਾਂ ਵੀ ਚੱਕਦਾ ਰਿਹਾ ਅਤੇ ਅੱਗੇ ਵੀ ਚੱਕੇਗਾ। ਅਮਰਿੰਦਰ ਸਿੰਘ ਜੀ, ਅਕਾਲੀ ਦਲ ਇਹ ਬਹੁਤ ਮਜ਼ਬੂਤੀ ਨਾਲ ਇਹ ਗੱਲ ਕਹਿ ਰਿਹਾ ਕਿ ਜਬਰੀ ਧਰਮ ਪਰਿਵਰਤਨ ਦਾ ਮਾਮਲਾ, ਇਹਨਾਂ ਦੇ ਜਿਹੜੇ ਦਿੱਲੀ ਕਮੇਟੀ ਦੇ ਪ੍ਰਧਾਨ ਹੈਗੇ ਆ, ਉਹਨਾਂ ਨੇ ਵੀ ਆਪਣੇ ਜਿਹੜੀ ਵਿਦੇਸ਼ ਸਕੱਤਰ ਨਾਲ ਮੁਲਾਕਾਤ ਦੇ ਵਿੱਚ ਜਿਹੜੀ ਚਿੱਠੀ ਦਿੱਤੀ ਹੈਗੀ ਆ, ਜਿਹੜੀ ਉਹਦੇ ਵਿੱਚ ਬੇਨਤੀ ਕੀਤੀ, ਉਹਦੇ 'ਚ ਉਹਨਾਂ ਜ਼ਿਕਰ ਕੀਤਾ ਪਰਿਵਾਰ ਨਾਲ ਉਹਨਾਂ ਦੀ ਗੱਲ ਹੋਈ ਹੈ, ਇਹਨਾਂ ਦੇ ਦਾਅਵੇ ਵਿੱਚ ਕੋਈ ਦਮ ਤਾਂ ਹੋਊਗਾ? ਅਮਰਿੰਦਰ ਸਿੰਘ, ਦੇਖੋ ਕੇਵੀ ਜੀ, ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਮੇਰੇ ਖਿਆਲ ਨਾਲ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰ ਰਹੇ ਹੋ। ਹਾਂ ਬਿਲਕੁਲ। ਅਤੇ ਮੈਂ ਮੇਰਾ ਇਹ ਮੰਨਣਾ ਹੈ ਕਿ ਵੀ ਉਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਉੱਪਰ MLA ਬਣੇ ਹੋਏ ਆ, ਅਤੇ ਉਹ RSS ਦੀ ਜਿਹੜੀ ਵਿਚਾਰਧਾਰਾ RSS ਉਹਨਾਂ ਦੇ ਥਰੂ ਬੋਲਦੀ ਹੈ, ਮੇਰਾ ਇਹ ਮੰਨਣਾ ਹੈਗਾ। ਅਤੇ ਮੈਂ ਨਹੀਂ ਸਮਝਦਾ ਕਿ ਬਈ ਜਦੋਂ ਤੱਕ ਲੜਕੀ ਖੁਦ ਆ ਕੇ ਉਹ ਕਹਿ ਰਿਹਾ ਕਿ ਮੈਨੂੰ ਫੋਨ ਕਾਲ ਆਈ ਹੈ ਉਹਨਾਂ ਦੀ, ਉਹਨਾਂ ਨਾਲ ਗੱਲ ਹੋਈ ਹੈ, ਪਰਿਵਾਰ ਉਹਨੂੰ ਪੀੜਿਤ ਦੱਸਦੇ ਪਏ ਆ। ਨਹੀਂ, ਉਹ ਤਾਂ ਉਹਦੇ ਭਰਾਵਾਂ ਨੂੰ ਫੋਨ ਕਾਲ ਕੀਤੀ ਹੋਣੀ ਨਾ, ਲੜਕੀ ਨੇ ਤਾਂ ਉਹਨਾਂ ਨਾਲ ਫੋਨ
ਫੋਨ ਕਾਲ ਕੀਤੀ ਨਹੀਂ ਹੋਣੀ। ਹਾਂ ਤਾਂ ਓਬਵੀਅਸਲੀ ਜਿਹੜੀ ਚੀਜ਼ ਸੋਸ਼ਲ ਮੀਡੀਆ ਦੇ ਉੱਪਰ ਉਹਦਾ ਭਰਾ ਜਿਹੜਾ ਪਬਲਿਕਲੀ ਬੋਲ ਰਿਹਾ ਉਹ ਤਾਂ ਮਾਲੀ ਸਾਹਿਬ ਜਿਵੇਂ ਕਹਿ ਰਹੇ ਆ ਬਈ ਇਸ ਸਿਚੁਏਸ਼ਨ ਦੇ ਵਿੱਚ ਜਿਹੜਾ ਲੜਕੀ ਦੀ ਫੈਮਿਲੀ ਆ ਉਹਦਾ ਇਹੀ ਰਿਐਕਸ਼ਨ ਹੁੰਦਾ ਸੀ। ਇੱਥੇ ਹਾਈ ਕੋਰਟਾਂ 'ਚ ਦੇਖਦੇ ਹੀ ਹੈ ਸਾਹਮਣੇ ਕਿ ਉਹਦੇ ਪੇਰੈਂਟਸ ਲੜਕੀ ਦੇ ਖੜੇ ਹੁੰਦੇ ਆ ਅਤੇ ਉਹ ਕਹਿੰਦੀ ਹੈ ਕਿ ਮੈਨੂੰ ਇਹਨਾਂ ਦੀ ਇਹਨਾਂ ਤੋਂ ਜਾਣ ਦਾ ਖਤਰਾ ਜਿਨ੍ਹਾਂ ਦੇ ਕੋਲੋਂ 20 ਸਾਲ ਰਹੀ ਹੈ ਉਹਨਾਂ ਦਾ ਉਹਨਾਂ ਲਈ ਉਹ ਕਹਿੰਦੀ ਹੈ ਕਿ ਬਈ ਮੈਨੂੰ ਜੱਜ ਨੂੰ ਕਹਿੰਦੀ ਹੈ ਕਿ ਮੈਨੂੰ ਇਹਨਾਂ ਤੋਂ ਜਾਣ ਤੋਂ ਖਤਰਾ। ਸੋ ਐਸੀ ਸਿਚੁਏਸ਼ਨ ਜਦੋਂ ਇੱਕ ਮਤਲਬ ਮੈਟ੍ਰੀਮੋਨੀਅਲ ਕਹਿ ਲਓ ਇਹਨੂੰ ਆਪਾਂ ਰੋਮਾਂਟਿਕ ਕਹਿ ਲਓ ਇਹਨੂੰ ਜਿਹੜੀ ਮਰਜ਼ੀ ਇਸ ਨੂੰ ਆਪਾਂ ਗੱਲ ਕਰ ਲਈਏ ਤੁਸੀਂ ਅਕਾਲੀ ਦਲ ਦੇ ਇਸ ਦਾਅਵੇ ਨੂੰ ਜਾਂ ਦਿੱਲੀ ਕਮੇਟੀ ਦੇ ਇਸ ਦਾਅਵੇ ਨੂੰ ਖਾਰਜ ਕਰਦੇ ਹੋ? ਮੈਂ ਇਸ ਨਾਲ ਸਹਿਮਤ ਨਹੀਂ ਹਾਂ ਕਿ ਉਹਨਾਂ ਨੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਦਾ ਵੀ ਜ਼ਿਕਰ ਕੀਤਾ ਹੋਇਆ ਨਹੀਂ? ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ। ਮੈਂ ਸਹਿਮਤ ਨਹੀਂ, ਮੈਂ ਇਹਨਾਂ ਦੇ ਇਸ ਨਾਲ ਸਹਿਮਤ ਨਹੀਂ ਹਾਂ ਕਿ ਇਹਨੂੰ ਆਊਟ ਆਫ ਪ੍ਰਪੋਰਸ਼ਨ ਬਲੋਕ ਕੀਤਾ ਜਾ ਰਿਹਾ ਇਸ ਐਪੀਸੋਡ ਨੂੰ। ਐਡੀ ਇਸ ਦੀ ਗੱਲ ਕੋਈ ਮਹੱਤਵ ਵਾਲੀ ਗੱਲ ਨਹੀਂ ਹੈ ਕਿ ਵੀ ਇੱਕ ਲੜਕੀ ਨੇ ਜੇ ਵਿਆਹ ਕਰਾ ਲਿਆ ਅਤੇ ਅਸੀਂ ਉਹਨੂੰ ਕਹਿ ਦਈਏ ਕਿ ਉਹਦੇ ਪੇਰੈਂਟਸ ਕਹਿ ਰਹੇ ਆ ਫੋਰਸੀਬਲ ਕਨਵਰਸ਼ਨ ਹੋਈ ਹੈ, ਲੜਕੀ ਤਾਂ ਵੀਡੀਓ 'ਚ ਕਹਿ ਰਹੀ ਹੈ ਕਿ ਮੈਂ ਨਿਕਾਹ ਆਪਣੀ ਮਰਜ਼ੀ ਨਾਲ ਕਰ ਰਹੀ ਹਾਂ। ਚਲੋ ਠੀਕ ਹੈ, ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਘੱਟ ਗਿਣਤੀ ਦੀਆਂ ਅਸਲ ਮੁਸ਼ਕਲਾਂ ਹੈ ਕੀ ਹੈ? ਇੱਧਰ ਵੀ ਅਤੇ ਉੱਧਰ ਵੀ ਬਹੁਤ ਸਾਰੇ ਸਵਾਲ ਇਹੋ ਜਿਹੇ ਹੈਗੇ ਆ। ਘੱਟ ਗਿਣਤੀ ਜਦੋਂ ਮੁੱਦਾ ਹੁੰਦਾ ਅਤੇ ਉਦੋਂ ਸਿਆਸਤ ਜ਼ਰੂਰ ਹੁੰਦੀ ਹੈ, ਪਰ ਇਹ ਸਿਆਸਤ ਦੇ ਵਿਚਾਲੇ ਘੱਟ ਗਿਣਤੀ ਵੱਧਦੀ ਤਾਂ ਪਈ ਨਹੀਂ, ਘੱਟਦੀ ਹੀ ਪਈ ਹੈ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ, ਪਾਕਿਸਤਾਨ ਵਿੱਚ ਸਿੱਖ ਕੁੜੀ ਦੇ ਮੁਸਲਿਮ ਨੌਜਵਾਨਾਂ ਨਿਕਾਹ 'ਤੇ ਕਿਸ ਨੂੰ ਕਿਹੜਾ ਖਤਰਾ? ਰਸਮਜੀਤ ਸਿੰਘ ਇਸ ਸਵਾਲ ਦਾ ਜਵਾਬ ਦੇ ਦਿਓ ਮੈਨੂੰ। ਹਾਂਜੀ, ਕਿਸ ਨੂੰ ਕਿਹੜਾ ਖਤਰਾ ਹੈਗਾ ਇਸ ਨਿਕਾਹ ਤੋਂ ਬਾਅਦ? ਮੈਨੂੰ ਲੱਗਦਾ ਦੇਖੋ ਇਹ ਨਾ ਅਸਲ 'ਚ ਫੈਮਿਲੀ ਦੀ ਪ੍ਰੋਬਲਮ ਜ਼ਿਆਦਾ, ਬਾਕੀ ਤਾਂ ਪੋਲੀਟਿਕਸ 'ਤੇ ਹਰ ਇੱਕ ਜਗ੍ਹਾ 'ਤੇ ਸਾਡੀ ਆਉਂਦੀ ਆਉਂਦੀ, ਤੁਰੰਤ ਸਾਨੂੰ ਕਿਉਂਕਿ ਮੁੱਦਿਆਂ 'ਤੇ ਨਹੀਂ ਕਰਨੀ ਹੁੰਦੀ ਤਾਂ ਫਿਰ ਇਹੋ ਜਿਹੀਆਂ ਧਾਰਮਿਕ ਜਾਂ ਜਾਤੀਵਤ ਜਾਂ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਜਿਹੜੇ ਨੌਨ ਮੁੱਦੇ ਹੁੰਦੇ ਉਹ 'ਤੇ ਅਸੀਂ ਜ਼ਿਆਦਾ ਪੋਲੀਟਿਕਸ ਮੰਗਾਉਂਦੇ ਹਾਂ, ਬਾਂ ਜੰਬ ਜਿਵੇਂ ਬਰਗਾੜੀ ਦੇ ਉੱਤੇ ਲਗਾਤਾਰ 4 ਸਾਲ ਤੋਂ ਚੱਲੀ ਜਾ ਰਹੀ ਹੈ। ਇਸ ਇਹਦੇ ਵਿੱਚ ਤੁਸੀਂ ਜੇ ਇਹਦਾ ਐਂਗਲ, ਮੈਨੂੰ ਵੀ ਇਸ ਗੱਲ ਦਾ ਪੂਰਾ KPG ਸ਼ੱਕ ਲੱਗਦਾ ਆ ਕਿ ਤੁਸੀਂ ਇੱਥੇ ਵੀ ਦੇਖੋ ਸਾਡੇ ਵੀ ਨਾ ਅੰਦਰ ਹੀ ਜਾਤੀ ਦੇ ਵਿਆਹ ਕਰਦੇ ਆ। ਜੇ ਕੋਈ ਜੱਟਾਂ ਦਾ ਮੁੰਡਾ ਦਲਿਤ ਦੀ ਲੜਕੀ ਦੇ ਨਾਲ ਸ਼ਾਦੀ ਕਰ ਲਏ ਤਾਂ ਉਹ ਮੰਨ ਲਿਆ ਜਾਂਦਾ, ਕਹਿੰਦੇ ਜੀ ਇਹ ਤਾਂ ਹੁਣ ਜੱਟੀ ਹੋ ਗਈ ਹੈ। ਪਰ ਜੇ ਕੋਈ ਦਲਿਤ ਦਾ ਮੁੰਡਾ ਕਿਤੇ ਜੱਟਾਂ ਦੀ ਕੁੜੀ ਦੇ ਨਾਲ ਜਾਂ ਅਪਰ ਕਾਸਟ ਦੇ ਨਾਲ ਲੋਅਰ ਕਾਸਟ ਦਾ ਬੰਦਾ ਕੋਈ ਵੀ ਮੁੰਡਾ ਵਿਆਹ ਕਰ ਲੈਣਾ, ਉਹਨਾਂ ਨੂੰ ਇਹ ਲੱਗਦਾ ਸਾਡੀ ਡਿਮੋਸ਼ਨ ਹੋ ਗਈ ਆ ਵੀ ਇਹ ਤਾਂ ਸਾਨੂੰ ਲੁੱਟ ਕੇ ਲੈ ਗਿਆ, ਚੋਰੀ ਲੈ ਗਿਆ, ਵਰਗੜਾ ਕੇ ਲੈ ਗਿਆ, ਮਾਰ ਦਿਓ, ਤਾਂ ਬਹੁਤ ਜਗ੍ਹਾ ਮਾਰਿਆ ਜਾਂਦਾ। ਇੰਟਰ ਰਿਲੀਜਨ ਮੈਰਿਜ ਹੋਣਾ, ਇੰਟਰ ਕਾਸਟ ਮੈਰਿਜ, ਬਿਲਕੁਲ ਉਹੀ ਚੀਜ਼ਾਂ, ਉਹੀ ਚੀਜ਼ ਫੋਰਸਬਲੀ ਹੈ, ਉਹੀ ਚੀਜ਼ ਜਿਹੜਾ ਕਿਹਾ ਜਾ ਰਿਹਾ ਫੋਰਸਬਲੀ ਹੈ, ਉਹੀ ਚੀਜ਼ਾਂ ਹੈ। ਹੁਣ ਇੱਥੇ ਵੀ ਇਹੀ ਹੋ ਰਿਹਾ ਕਿ ਜਦੋਂ ਇੰਟਰ ਰਿਲੀਜਨ, ਮੈਂ ਸਕਾਟਲੈਂਡ ਗਿਆ ਕਿਸੇ ਦੇ ਘਰ, ਉਹ ਬੜਾ ਹੀ ਅਫਸੋਸ, ਥੱਲੇ ਜਿਤਨਾ ਚਾਦਰ ਵਿਛਾ ਕੇ ਕੋਈ ਮਰ ਗਿਆ ਹੁੰਦਾ, ਮੈਂ ਕਿਹਾ ਕੀ ਗੱਲ ਹੋਈ ਇੰਨਾ ਮੂੰਹ ਕਿਉਂ ਲਮਕਾਏ ਇਹਨਾਂ ਸਾਰਿਆਂ ਨੇ, ਕਹਿੰਦੇ ਜੀ ਇਹਨਾਂ ਦੀ ਕੁੜੀ ਜਿਹੜੀ ਆ ਜੱਟ ਸਿੱਖ ਸੀਗੇ ਵੀ ਮੁਸਲਮਾਨਾਂ ਨਾਲ ਚਲੇ ਗਈ ਆ। ਉਹੋ ਹੀ ਮੈਨੂੰ ਐਨ ਸੀਨ ਜਿਹੜਾ ਉੱਥੇ ਦਾ ਇਹੋ ਜਿਹਾ ਯਾਦ ਆ ਰਿਹਾ, ਮਤਲਬ ਇੱਕ ਵਰਸ਼ਨ ਇਹ, ਮੈਂ ਨਹੀਂ ਕਹਿੰਦਾ ਇੰਝ ਆ, ਹੋਰ ਵੀ ਇਹ ਜਦ ਤੱਕ ਸਾਡੇ ਕੋਲ ਪੂਰੇ ਤੱਥ ਸਾਹਮਣੇ ਨਹੀਂ ਆਉਂਦੇ। ਦੇਖੋ ਘੱਟ ਗਿਣਤੀ ਆ, ਉਹ ਘੱਟ ਗਿਣਤੀ ਨੂੰ ਨੈਚੁਰਲੀ ਇਹ ਲੱਗਦਾ ਹੈ ਕਿ ਕਿਸ ਤਰ੍ਹਾਂ ਸਾਡੇ ਨਾਲ ਧੱਕਾ ਹੋਇਆ ਅਤੇ ਸਾਡੀ ਕੁੜੀ ਹੈ, ਸਾਡੀ ਬਰਾਦਰੀ ਦੇ ਵਿੱਚ ਅਸੀਂ ਪਹਿਲਾਂ ਹੀ ਥੋੜ੍ਹੇ ਜਿਹਾ, ਇਹ ਇੱਕ ਫੀਲਿੰਗ ਹੁੰਦੀ ਹੈ ਮਾਂ ਬਾਪ ਦੀ। ਤੁਸੀਂ ਘੱਟ ਗਿਣਤੀ, ਤੁਸੀਂ ਬੜਾ ਕੰਮ ਕੀਤਾ ਹੈਗਾ। ਸਵਾਲ ਇਹ ਹੈਗਾ ਕਿ ਪਾਕਿਸਤਾਨ ਕਸ਼ਮੀਰ ਦੇ ਮਾਮਲੇ 'ਚ ਘੱਟ ਗਿਣਤੀਆਂ ਦੇ ਮੁੱਦੇ ਨੂੰ ਲੈ ਕੇ ਨਿਸ਼ਾਨਾ ਲਾਉਂਦਾ ਭਾਰਤ 'ਤੇ, ਇੱਧਰ ਭਾਰਤ ਨਿਸ਼ਾਨਾ ਲਾਉਂਦਾ ਪਾਕਿਸਤਾਨ 'ਤੇ ਕਿ ਉੱਥੇ ਘੱਟ ਗਿਣਤੀਆਂ 'ਤੇ ਕੀ ਹਰਕ ਹੈ? ਦੋਨਾਂ ਮੁਲਕਾਂ ਵਿੱਚ ਘੱਟ ਗਿਣਤੀਆਂ ਦੇ ਮੁੱਦੇ ਜਿਹੜੀ ਰਿਪੋਰਟ ਆਉਂਦੀ ਹੈ ਉਹਦੇ 'ਚ ਦੋਨਾਂ ਮੁਲਕਾਂ ਦੀਆਂ ਸਰਕਾਰਾਂ ਘਿਰੀਆਂ ਹੋਈਆਂ, ਉਸ ਦੇ ਬਾਵਜੂਦ ਦੋਨੋਂ ਮੁਲਕ ਇੱਕ ਦੂਜੇ 'ਤੇ ਨਿਸ਼ਾਨਾ ਲਗਾ ਰਹੇ ਆ ਘੱਟ ਗਿਣਤੀ ਦੇ ਬਾਰੇ ਪੁੱਛਣ? ਕਿਉਂਕਿ ਦੋਵੇਂ ਲੋਕਾਂ ਲਈ ਨਹੀਂ ਕੰਮ ਕਰਨਾ ਚਾਹੁੰਦੇ, ਦੋਵੇਂ ਮੁੱਦਿਆਂ ਤੋਂ ਭਟਕਾ ਕੇ ਆਪੋ ਆਪਣੇ ਟਾਈਮ ਪਾਸ ਕਰ ਰਹੇ ਆ। ਉਹਨਾਂ ਦੀ ਕੋਈ ਕਸ਼ਮੀਰੀਆਂ ਲਈ ਉਹਨਾਂ ਦਾ ਪਿਆਰ ਨਹੀਂ, ਅੱਜ ਬਹੁਤਾ ਪਿਆਰ ਹੁੰਦਾ ਤਾਂ ਆਪਣੇ ਕਸ਼ਮੀਰੀਆਂ ਨੂੰ ਜਿਹੜਾ ਪਾਕਿਸਤਾਨੀ ਇਮਰਾਨ ਖਾਨ ਹੋਣੀ ਬਥੇਰਾ ਉਹਦਾ ਸਵਰਗ ਬਣਾ ਦੇ, ਉਹ ਵੀ ਉਹ ਆਪਣੀ ਰਾਜਨੀਤੀ ਕਰ ਰਹੇ ਕਿਉਂਕਿ ਉੱਥੇ ਦੇ ਲੋਕ ਭੁੱਖੇ ਮਾਰ ਰਹੇ, ਸਾਡੇ ਆਪਣੀ ਰਾਜਨੀਤੀ ਕਰ ਰਹੇ, ਇੱਥੇ ਦੇ ਲੋਕ ਭੁੱਖੇ ਮਾਰ ਰਹੇ। ਬੇਸਿਕਲੀ ਮਾਲੀ ਸਾਹਿਬ ਜੋ ਇਹਨਾਂ ਦੀ ਗਲਤ ਮੈਨੂੰ ਲੱਗਦਾ ਕਿ ਘੱਟ ਗਿਣਤੀ ਅਤੇ ਸਿਆਸੀ ਗਿਣਤੀ ਮਿਣਤੀ ਜ਼ਿਆਦਾ ਦੇਖੀ ਜਾਂਦੀ ਹੈ। ਦੇਖੋ ਜੀ, ਜਿਹੜੇ ਦੋਹੇ ਦੇਸ਼ ਨੇ ਨਾ ਜੀ, ਭਾਰਤ ਨੇ ਹੁਣ ਤੱਕ ਤਾਂ ਧਰਮ ਨਿਰਪੱਖ ਦਾ ਮਖੌਟਾ ਜਿਹਾ ਪਾਇਆ ਹੋਇਆ ਸੀ, ਹੁਣ ਤਾਂ ਸਿੱਧੀ ਇਸਲਾਮ ਦੇ ਆਧਾਰ 'ਤੇ, ਉਹ ਤਾਂ ਪਾਕਿਸਤਾਨ ਦਾ ਤਾਂ ਹੀ ਧਰਮ ਦੇ ਆਧਾਰ 'ਤੇ ਰਾਜ ਬਣੀ ਆ ਅਤੇ ਉਹ ਮੰਨਦੇ ਵੀ ਨੇ ਇਸਲਾਮਿਕ ਗਣ ਸਟੇਟ ਆ। ਹੁਣ ਇਹ ਆਪਣੇ ਵਾਲੇ ਨੇ ਨਿਸ਼ਾਨਾ ਮਿਥਿਆ ਹੋਇਆ ਵੀ ਅਸੀਂ ਹਿੰਦੂ ਰਾਸ਼ਟਰਵਾਦ, ਹਿੰਦੂ ਸਟੇਟ ਇਹਨੂੰ ਬਣਾਉਣਾ। ਧਾਰਮਿਕ ਘੱਟ ਗਿਣਤੀਆਂ ਦੀ ਸਿਕਿਉਰਿਟੀ ਦਾ, ਸੁਰੱਖਿਆ ਦਾ, ਉਹਨਾਂ ਦੀ ਪਹਿਚਾਣ ਦਾ ਮਾਮਲਾ ਦੋਹਾਂ ਦੇਸ਼ਾਂ ਦੇ ਵਿੱਚ ਗੰਭੀਰ ਆ। ਜਦੋਂ ਇੱਕ ਛੋਟੀ ਮਿਨੋਰਿਟੀ ਹੋਵੇ, ਜੇ ਉਹਦੇ ਬੱਚੇ ਜਦੋਂ ਦੂਜੇ ਪਾਸੇ ਸ਼ਾਦੀ ਕਰਨ, ਉਹਨਾਂ ਦਾ ਕੰਸਰਨ ਵੀ ਸਾਨੂੰ ਸਮਝ 'ਚ ਆਉਂਦਾ। ਪਰ ਇਹ ਤੁਸੀਂ ਇਹਨੂੰ ਮੁੰਦੇ ਲਾ ਕੇ ਵੀ ਕਿਤੇ ਇੱਕ ਵੀ ਘਟਨਾ ਨਾ ਵਾਪਰੇ, ਇਹ ਹੋ ਨਹੀਂ ਸਕਦਾ। ਆਪਾਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਜੀ, ਦੇਖੋ ਅਸੀਂ ਇੱਥੇ ਹਾਂ, ਅਮਰਿੰਦਰ ਸਿੰਘ ਇਹ ਤੋਂ ਵੱਧ ਦੱਸ ਸਕਦੇ ਹਾਂ, ਬਹੁਤ ਵੱਡੀ
ਉਹ ਇੱਕ ਕੁੜੀ ਦੇ ਖਾਤਰ ਕਹਿੰਦੇ ਨੇ ਅਸੀਂ ਡਾਂਗ ਭਰਾ ਦਾਂਗੇ ਜੀ, ਅਸੀਂ ਉੱਥੇ ਕਰਾਂਗੇ ਜੀ, ਪ੍ਰਧਾਨ ਮੰਤਰੀ ਕੋਲੇ ਜਾਵਾਂਗੇ, ਤੇ ਉੱਥੇ ਉਹ ਚੁੱਪ ਕਿਉਂ ਨੇ ਜੀ? ਇਹ ਸਿੱਧਾ ਸਿਆਸੀ ਮਸਲਾ, ਕਿਉਂਕਿ ਅਕਾਲੀ ਦਲ ਆ ਜੀ ਜਿਹੜਾ, ਇਹਨੇ ਹੌਲੀ ਹੌਲੀ ਪੈਂਤੜਾ ਤਾਂ ਇਹਨੇ ਲੈ ਲਿਆ, ਪਾਕਿਸਤਾਨ ਵਿਰੋਧੀ ਪੈਂਤੜਾ ਸ਼ੁਰੂ ਤੋਂ ਲਿਆ ਹੋਇਆ। ਫਿਰ ਠੀਕ ਆ ਜਦੋਂ ਪਾਕਿਸਤਾਨ ਕੋਈ ਸਟੈਪ ਲੈ ਲੈਂਦਾ, ਲਾਂਘੇ ਬਾਰੇ ਪਹਿਲਾਂ ਨਹੀਂ ਬੋਲੀ ਹੋਰ ਸੀ, ਮੁੜ ਕੇ ਬੋਲੀ ਹੋਰ ਬਦਲ ਗਈ। ਸੋ ਇਸ ਕਰਕੇ ਅਕਾਲੀ ਦਲ ਆ ਜਿਹੜਾ, ਉਹਨੇ ਐਂਟੀ ਪਾਕਿਸਤਾਨ ਕਿਸੇ ਨਾ ਕਿਸੇ ਬਹਾਨੇ ਮੋਦੀ ਹੋਰਾਂ ਦੀ ਆਰਐਸਐਸ ਦੀ ਸੁਰ ਦੇ ਨਾਲ ਸੁਰ ਮਿਲਾਉਣੀ ਆ, ਆਹ ਉਹਨਾਂ ਨੂੰ ਵਧੀਆ ਬਹਾਨਾ ਮਿਲ ਗਿਆ। ਠੀਕ ਠੀਕ ਹੈ ਮਿਸਟਰ ਕਲੇਰ, ਇਸ ਸਵਾਲ ਦਾ ਜਵਾਬ ਦੇਣਾ ਚਾਹੋਗੇ ਤੁਸੀਂ? ਗਿਣਤੀਆਂ ਤੇ ਤੁਹਾਡਾ ਦੋਹਰਾ ਚਿਹਰਾ ਨਹੀਂ, ਮੈਂ ਇਸ ਗੱਲ ਤੇ ਪਹਿਲੀ ਤਾਂ ਇਹ ਗੱਲ ਕਹਿਣੀ ਚਾਹੂੰਗਾ ਕਿ ਜਿੰਨੇ ਮੇਰੇ ਪੈਨਲਿਸਟ ਵੀਰ ਉਰੇ ਬੈਠੇ ਨੇ, ਇਹ ਗੱਲ ਹੈ ਕਿ ਇੱਕ ਜਬਰੀ ਧਰਮ ਪਰਿਵਰਤਨ ਹੋਇਆ, ਉਹਦੇ ਮਾਂ ਪਿਓ ਨੇ ਆਵਾਜ਼ ਉਠਾਈ, ਉਹਨਾਂ ਦੇ ਆਵਾਜ਼ ਨੂੰ ਅਕਾਲੀ ਦਲ ਨੇ ਨਾਲ ਚੁੱਕਿਆ। ਅਸੀਂ ਉਹਦੀ ਜਾਂਚ ਦੀ ਮੰਗ ਕਰ ਰਹੇ ਹਾਂ। ਅਗਰ ਦਿੱਲੀ ਗੁਰਦੁਆਰਾ ਜਾਂਚ ਉਹਨਾਂ ਨੇ ਕਹਿਤੀ ਹੈ, ਲੈਂਦੇ ਪੰਜਾਬ ਦੇ ਮੁੱਖ ਮੰਤਰੀ ਨੇ ਕਹਿਤੀ ਹੈ ਜਾਂਚ, ਅਸੀਂ ਜਾਂਚ ਦੀ ਮੰਗ ਕਰ ਰਹੇ ਹਾਂ। ਤਾਂ ਅਗਰ ਅਸੀਂ ਤੁਸੀਂ ਅਲਟੀਮੇਟਮ ਵੀ ਦਿੱਤਾ ਨਾ, 5 ਵਜੇ ਤੱਕ ਕੁੜੀ ਵਾਪਸ ਨਾ ਆਈ ਤਾਂ ਅਸੀਂ ਪ੍ਰੋਟੈਸਟ ਕਰਾਂਗੇ। ਅਗਰ ਅਸੀਂ ਉਹ ਪ੍ਰੋਟੈਸਟ ਕਿੱਥੇ ਹੋਊਗਾ? ਜਿੱਥੇ ਸੈਮੀਨਾਰ ਹੋ ਰਿਹਾ। ਅਸੀਂ ਅਗਰ ਸਿੱਖ ਪਰਿਵਾਰ ਦੀ ਕਿਸੇ ਦੀ ਅਕਾਲੀ ਦਲ ਮਦਦ ਕਰ ਰਿਹਾ ਤਾਂ ਇਹਦੇ 'ਚ ਬੁਰਾਈ ਕੀ ਹੈ? ਅਗਰ ਕਿਸੇ ਨਾਲ ਧੱਕਾ ਹੋ ਰਿਹਾ, ਅਗਰ ਕਿਸੇ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ, ਔਰ ਖਾਸ ਕਰਕੇ ਸਿੱਖ ਜਿਹੜੇ ਉੱਥੇ ਕੁਛ ਹਜ਼ਾਰਾਂ 'ਚ ਨੇ, ਅਗਰ ਉਹਨਾਂ ਦੀ ਆਵਾਜ਼ ਅਕਾਲੀ ਦਲ ਬਣ ਕੇ ਉਹਨਾਂ ਦੀ ਮਦਦ ਕਰਨੀ ਚਾਹ ਰਿਹਾ ਤਾਂ ਇਹਦੇ 'ਚ ਬੁਰੀ ਗੱਲ ਕੀ ਹੈ? ਅਕਾਲੀ ਦਲ ਇੱਕ ਘੱਟ ਗਿਣਤੀ ਜਥੇਬੰਦੀ ਹੈ, ਸਿੱਖਾਂ ਦੀ ਨੁਮਾਇੰਦਾ ਪਾਰਟੀ ਹੈ, ਅਤੇ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ, ਅਸੀਂ ਉਹਨਾਂ ਦੀ ਆਵਾਜ਼ ਚੱਕਣਾ ਸਾਡਾ ਫਰਜ਼ ਹੈ। ਸਾਡਾ ਕੇਂਦਰ ਸਰਕਾਰ ਇਸ ਮਸਲੇ ਨੂੰ ਟੇਕਅਪ ਕਰੂਗੀ, ਪਾਕਿਸਤਾਨ ਜ਼ਰੂਰ ਕਰੂਗੀ। ਅਗਰ ਇਹਦੇ 'ਚ ਫੈਕਟ ਫਾਈਂਡਿੰਗ ਰਾਹ ਖੁੱਲ੍ਹਾ ਹੈਗਾ, ਅਗਰ ਜ਼ਬਰੀ ਧਰਮ ਪਰਿਵਰਤਨ ਹੋਇਆ ਤਾਂ ਇਹ ਬਿਲਕੁਲ ਕੇਂਦਰ ਸਰਕਾਰ ਕੋਲ ਮੁੱਦਾ ਚੱਕਿਆ ਜਾਊ, ਫੋਰਨ ਮਿਨਿਸਟਰ ਕੋਲ ਵੀ ਚੱਕਿਆ ਜਾਊ, ਅਤੇ ਇਸ ਦੀ ਇੱਕ ਜੋ ਦੋਨੋਂ ਦੇਸ਼ਾਂ ਦੀ ਇੱਕ ਲੈਵਲ 'ਤੇ, ਜਿਹੜੀ ਫੋਰਨ ਮਿਨਿਸਟਰ ਲੈਵਲ 'ਤੇ ਜਾਂ ਫੋਰਨ ਸੈਕਟਰੀ ਲੈਵਲ 'ਤੇ ਅਗਰ ਗੱਲ ਹੈਗੀ ਤਾਂ ਅਕਾਲੀ ਦਲ ਉਸ ਲਈ ਵੀ ਪੂਰਾ ਸਿੰਘ ਜਿਹੜੇ ਇੱਕ ਦੂਜੇ ਦੇ ਵਿਚਾਲੇ ਰਾਬਤਾ ਜਿਹੜਾ ਘੱਟ ਹੋਇਆ ਵਾ, ਤਣਾਅ ਹੈਗਾ, ਉਹ ਸਭ ਦੇ ਵਿਚਾਲੇ ਇਸ ਗੱਲਬਾਤ ਲਈ ਰਾਹ ਖੁੱਲ੍ਹਾ ਹੋਊਗਾ? ਕਿਹਦੇ ਵਿਚਾਲੇ? ਜਿਹੜਾ ਦੋਨਾਂ ਮੁਲਕਾਂ ਵਿੱਚ ਟੈਨਸ਼ਨ ਹੈ, ਉਹ ਸਭ ਦੇ ਵਿਚਾਲੇ ਇਸ ਮੁੱਦੇ ਲਈ ਰਾਹ ਹੈਗਾ ਕੋਈ ਗੱਲਬਾਤ ਦਾ? ਮੈਨੂੰ ਲੱਗਦਾ ਨਹੀਂ। ਦੇਖੋ, ਕਰਨਾ ਲਿਖ ਕੇ ਜ਼ਰੂਰ ਦੇਣਾ ਚਾਹੀਦਾ ਆ, ਸਾਡੇ ਆਪਣੇ ਸਿੱਖ ਬਰਾਦਰੀ ਦੇ ਕੰਸਰਨ ਵੀ ਆ ਇਹ। ਅਸੀਂ ਮੇਰਾ ਇੱਕੋ ਹੀ ਆ, ਜਿਹੜੀ ਕਲੀਅਰ ਸਾਹਿਬ ਨਾ, ਜਿਹੜਾ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਯੰਗ ਹੈਗੇ ਆ, ਲੀਗਲ ਮਾਇੰਡ ਇਹਨਾਂ ਦਾ ਹੈਗਾ, ਤੁਸੀਂ ਦੋ ਗੱਲਾਂ ਸਾਈਮਲਟੇਨੀਅਸਲੀ ਇੱਕੋ ਟਾਈਮ 'ਤੇ ਕਿਵੇਂ ਕਹਿ ਸਕਦੇ ਹਾਂ ਕਿ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ, ਨਾਲ ਸਟੇਟਮੈਂਟਾਂ ਦੇਈ ਜਾਓ ਕਿ ਧੱਕਾ ਹੋ ਗਿਆ, ਇਉਂ ਕਰਤਾ, ਅਤੇ ਇੰਜੇ ਆ ਜ਼ਬਰਦਸਤੀ? ਦੋਵੇਂ ਗੱਲਾਂ ਸਾਈਮਲਟੇਨੀ ਇੱਕੋ ਟਾਈਮ 'ਤੇ ਇੱਕੋ ਸਾਹ 'ਚ ਨਹੀਂ ਕਹੀਆਂ ਜਾ ਸਕਦੀਆਂ। ਤੁਸੀਂ ਇਹ ਗੱਲ ਕਹੋ ਕਿ ਸਾਡੇ ਕੋਲ ਇਹ ਆ, ਬੜੀ ਦੁੱਖ ਦੀ ਗੱਲ ਆ, ਉੱਥੇ ਘੱਟ ਗਿਣਤੀਆਂ, ਪਹਿਲਾਂ ਇੰਨੇ ਸਿੱਖ ਘੱਟ ਹੈਗੇ ਆ, ਅਸੀਂ ਇਸ ਪਾਸੇ ਨੂੰ ਚੰਗੇ ਪਾਸੇ ਨੂੰ ਚੱਲਣਾ ਚਾਹੁੰਦੇ ਹਾਂ, ਅਸੀਂ ਤਾਂ ਪਿਆਰ ਅਤੇ ਸ਼ਾਂਤੀ ਅਤੇ ਸਦਭਾਵਨਾ ਚਾਹੁੰਦੇ ਹਾਂ। ਇਹ ਗੱਲ ਦਾ ਸਾਨੂੰ ਬੜਾ ਦੁੱਖ ਹੋਇਆ, ਠੇਸ ਲੱਗੀ, ਇਹਦੀ ਇਨਵੈਸਟੀਗੇਸ਼ਨ ਇੰਨੇ ਟਾਈਮ 'ਚ ਉੱਥੇ ਸਮਝ ਪੈਂਦੀ ਹੈ, ਉੱਥੇ ਸਿੱਖ ਘੱਟ ਗਿਣਤੀ 'ਚ ਹੈ, ਸਿੱਖਾਂ ਦੀ ਗਿਣਤੀ ਜਦੋਂ ਆਜ਼ਾਦੀ ਵੇਲੇ ਸੀ ਉਸ ਤੋਂ ਲੈ ਕੇ ਹੁਣ ਤੱਕਰ ਘਟੀ ਹੈ ਕਿ ਨਹੀਂ ਘਟੀ? ਮੈਨੂੰ ਨਹੀਂ ਲੱਗਦਾ ਘਟੀ ਹੋਵੇ, ਪਹਿਲਾਂ ਵੀ ਬੜੇ ਘੱਟ ਸੀਗੇ, 20,000 ਹੁਣ ਹੈਗੇ, ਉਦੋਂ ਵੀ ਇੰਨੇ ਹਿੰਦੂ ਭਾਈਚਾਰੇ ਦੀ ਗਿਣਤੀ ਬਹੁਤ ਘਟੀ ਹੈ। ਉਸ ਤੇ ਕੇਂਦਰ ਸਰਕਾਰ ਵਾਰ ਵਾਰ ਪਾਕਿਸਤਾਨ ਨੂੰ ਜਵਾਬ ਮੰਗਦੀ ਹੈ, ਪਾਕਿਸਤਾਨ ਤੋਂ ਸਵਾਲ ਕਰਦੀ ਹੈ। ਸਵਾਲ ਇਹ ਹੈ ਕਿ ਇਸ ਮਸਲੇ ਤੇ ਕੇਂਦਰ ਸਰਕਾਰ ਕੁਝ ਇੰਟਰਵੀਨ ਕਰੂਗੀ ਕਿ ਨਹੀਂ? ਮੈਨੂੰ ਨਹੀਂ ਲੱਗਦਾ ਕਿ ਘਟਣ ਦਾ ਕਾਰਨ ਜਿਹੜਾ ਉਹ ਪ੍ਰਪੋਰਸ਼ਨੇਟਲੀ ਘਟੀ ਹੋ ਸਕਦੀ ਹੈ, ਪਰ 1.6% ਉਦੋਂ ਸੀ, 1.6% ਹੋਣੇ ਆ, ਕਿਹੜੇ ਵੇਲੇ ਘਟੀ ਆ? ਜਿਹੜੇ 51 ਦੇ ਸੈਂਸਸ ਹੈਗੇ, ਮੈਨੂੰ ਤਾਂ ਸਮਝ ਨਹੀਂ ਪੈ ਰਹੀ। ਹਾਲਾਂਕਿ ਇਹ ਵੀ ਕਿਹਾ ਜਾਂਦਾ ਕਿ ਜਿਹੜੀ ਨੰਬਰ ਆਫ ਪਾਪੂਲੇਸ਼ਨ, ਜਿਹੜਾ ਰੇਟ ਆਫ ਗਰੋਥ ਆ, ਮੁਸਲਮਾਨਾਂ ਦਾ ਜ਼ਿਆਦਾ ਅਤੇ ਹਿੰਦੂਆਂ ਦਾ ਘੱਟ ਆ, ਪਰ ਉਹਦੇ ਬਾਵਜੂਦ ਵੀ ਪ੍ਰਪੋਰਸ਼ਨ ਤੇ ਮੈਨੂੰ ਐਵੇਂ ਦੇਖੋ, ਇਹ ਨਹੀਂ ਹੈ ਵੀ ਕਨਵਰਸ਼ਨ ਦੀ ਕੋਈ ਕੇਸ ਜਾਂ ਕੋਈ ਇਹੋ ਜਿਹਾ ਇੱਕਾ ਦੁੱਕਾ ਨਹੀਂ ਹੋਇਆ ਹੋਊਗਾ, ਪਰ ਮਾਸ ਕਨਵਰਸ਼ਨ ਹੋ ਜਾਏ ਜਾਂ ਕੋਈ ਇਸ ਤਰ੍ਹਾਂ ਵੱਡੇ ਪੱਧਰ 'ਤੇ ਪਾਲਿਸੀ ਬਣਾ ਕੇ ਇੰਝ ਕੀਤਾ ਜਾਵੇ, ਇਹ ਮੈਨੂੰ ਸਾਡੇ ਕੋਈ ਅਜੇ ਤੱਕ ਕੋਈ ਹੋ ਜਾਂਦਾ। ਮਾਲੀ ਸਾਹਿਬ, ਤੁਹਾਨੂੰ ਇਸ ਮਾਮਲੇ ਪਿੱਛੇ ਕੋਈ ਇਹੋ ਜਿਹੀ ਸਾਜਿਸ਼ ਤਾਂ ਨਹੀਂ ਨਜ਼ਰ ਆ ਰਹੀ ਕਿ ਜਿਹੜੀ ਭਾਈਚਾਰਕ ਸਾਂਝ ਹੈ ਕੀ ਹੈ, ਜਿਹੜੀ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ, ਕਿਤੇ ਉਸ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈਗੀ? ਦੇਖੋ ਜੀ, ਗੁਰੂ ਨਾਨਕ ਸਾਹਿਬ ਦਾ ਆਪਾਂ ਮਨਾ ਰਹੇ ਹਾਂ, 550 ਸਾਲਾ ਪ੍ਰਕਾਸ਼ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਚੱਲ ਰਹੀ ਹੈ। ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਪਾਰਟੀ ਕਦੋਂ ਬਣ ਗਈ, ਮਤਲਬ ਕਦੋਂ ਸਿੱਖਾਂ ਦੀ ਨੁਮਾਇੰਦਾ ਪਾਰਟੀ ਬਣ ਜਾਂਦੀ ਹੈ, ਕਦੋਂ ਇਹ ਪੰਜਾਬੀਆਂ ਦੀ ਨੁਮਾਇੰਦਾ ਪਾਰਟੀ ਬਣ ਜਾਂਦੀ ਹੈ? ਤੁਸੀਂ ਮੋਗੇ ਇਜਲਾਸ ਕੀਤਾ, ਉੱਥੇ ਕਿਹਾ ਵੀ ਅਸੀਂ ਸਿੱਖਾਂ ਦੀ ਨੁਮਾਇੰਦਗੀ ਵਾਲੀ ਜਿਹੜੀ ਗੱਲ ਨਹੀਂ, ਅਸੀਂ ਪੰਜਾਬੀਆਂ ਦੀ ਨੁਮਾਇੰਦਗੀ ਕਰਦੇ ਹਾਂ। ਜਦੋਂ ਇਹਨਾਂ ਨੇ ਸਿੱਖਾਂ ਤੋਂ ਭੱਜਣਾ ਹੁੰਦਾ ਉਦੋਂ ਪੰਜਾਬੀ ਪਾਰਟੀ ਬਣ ਜਾਂਦੇ ਨੇ। ਚਲੋ, ਜੇ ਧਾਰਮਿਕ ਘੱਟ ਗਿਣਤੀ ਦੀ ਨੁਮਾਇੰਦਗੀ ਕਰਦੇ ਨੇ, ਅੱਜ ਤੱਕ ਜੋ ਇੰਡੀਆ ਦੇ ਵਿੱਚ ਮੁਸਲਮਾਨਾਂ ਨਾਲ ਹੋ ਰਿਹਾ, ਕਿਸੇ ਅਕਾਲੀ ਦਲ ਦਾ ਐਮਪੀ ਦਾ ਇੱਕ ਬਿਆਨ ਦਿਖਾਓ ਜੀ ਉਹਨਾਂ ਦੇ ਹੱਕ 'ਚ, ਕਸ਼ਮੀਰ ਵਾਲਿਆਂ ਨਾਲ ਜੋ ਹੋ ਰਿਹਾ ਉਹਨਾਂ ਦੇ ਹੱਕ 'ਚ। ਤੁਹਾਨੂੰ ਲੱਗਦਾ ਕਿ ਅਕਾਲੀ ਦਲ ਨੂੰ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਸੀ? ਅਕਾਲੀ ਦਲ ਆ ਜਿਹੜਾ
ਇੱਥੇ ਵੀ ਹੋ ਰਹੇ ਨੇ। ਤੁਸੀਂ ਆ ਜਿਹੜਾ ਆਪਣਾ ਹੁਣੇ ਮੁਸਲਮਾਨ ਬੜੇ ਸੰਗੀਤਕਾਰ ਆ ਜਿਹੜੇ, ਉਹਨਾਂ ਦਾ ਦੇਹਾਂਤ ਹੋਇਆ, ਉਹਦੀ ਘਰਵਾਲੀ ਦੇ ਨਾਲ ਫੋਟੋ ਆਈ ਆ ਜਗਜੀਤ ਕੌਰ। ਸੋ ਇਸ ਕਰਕੇ ਜਿਹੜੇ ਸਿੱਖ ਧਰਮ ਆ ਉਹ ਜ਼ਬਰਦਸਤੀ ਦਾ ਬਿਲਕੁਲ ਖਿਲਾਫ਼ ਆ, ਪਰ ਸਿੱਖ ਧਰਮ ਆਪਣੀ ਮਰਜ਼ੀ, ਜੇ ਕੱਲ੍ਹ ਨੂੰ ਸਿੱਖ ਬਣਨ ਲੱਗ ਜਾਂਦੇ ਨੇ ਜੀ ਲੋਕ, ਅਗਲਾ ਕੁਛ ਜ਼ਬਰਦਸਤੀ ਆ। ਸੋ ਇਸ ਕਰਕੇ ਇੱਕ ਖੁੱਲ੍ਹਾ ਡੁੱਲਾ ਮਾਹੌਲ, ਡੈਮੋਕਰੇਟਿਕ ਮਾਹੌਲ ਚਾਹੀਦਾ, ਜਿਹਦੇ ਵਿੱਚ ਲੋਕਾਂ ਨੂੰ ਆਪਣੇ ਧਰਮ ਨੂੰ ਮੰਨਣ ਦਾ ਵੀ ਪੂਰਾ ਹੱਕ ਹੋਵੇ, ਜੇ ਉਹਨਾਂ ਦਾ ਵਿਸ਼ਵਾਸ ਬਦਲਦਾ ਉਹਨਾਂ ਨੂੰ ਬਦਲਣ ਦਾ ਵੀ ਪੂਰਾ ਹੱਕ ਹੋਵੇ। ਮੈਂ ਨਹੀਂ ਕਹਿੰਦਾ ਵੀ ਦੋਹਾਂ ਮੁਲਕ, ਪਰ ਇੱਕ ਗੱਲ ਮੈਂ ਕਹਿੰਦਾ, ਦੋਹਾਂ ਮੁਲਕਾਂ 'ਚ ਮਾਹੌਲ ਖਰਾਬ ਆ, ਪਰ ਪਾਕਿਸਤਾਨ ਦੀ ਜਿਹੜੀ ਅੱਜ ਪਾਲਸੀ ਆ ਉਹ ਕੋਈ ਐਂਟੀ ਸਿੱਖ ਪਾਲਸੀ ਨਹੀਂ ਹੈ, ਚਾਹੇ ਉਹਨਾਂ ਦੀਆਂ ਸਿਆਸੀ ਗਿਣਤੀਆਂ ਮਿਣਤੀਆਂ ਨੇ, ਜੋ ਮਰਜ਼ੀ ਕਾਰਨ ਆ, ਉਹ ਉੱਥੇ ਪਾਕਿਸਤਾਨ ਦੇ ਵਿੱਚ ਕੋਈ ਸਿੱਖਾਂ ਨੂੰ ਡਰਾਉਣ ਧਮਕਾਉਣ ਦਾ ਮਾਹੌਲ ਆ ਜਿਹੜਾ ਉਹ ਅੱਜ ਦੀ ਉਹਨਾਂ ਦੀ ਜੋ। ਮੈਂ ਇਹੀ ਤਾਂ ਸਵਾਲ ਕਰ ਰਿਹਾ ਸੀਗਾ, ਕਿਤੇ ਇਹਦੇ ਵਿੱਚ ਸਾਜਿਸ਼ ਦੀ ਬਹੁਤ ਤਾਂ ਨਹੀਂ ਨਜ਼ਰ ਆ ਰਹੀ ਵੀ ਐਂਟੀ ਸਿੱਖ ਦਿਖਾਇਆ ਜਾ ਰਿਹਾ, ਇਹ ਤਾਂ ਨਹੀਂ ਲੱਗਦਾ। ਬੜੀ ਫਿਕਰਮੰਦੀ ਆ ਸਾਰਿਆਂ ਨੂੰ ਵੀ ਪੰਜਾਬ ਦੇ ਜਿਹੜੇ ਸਿੱਖ ਨੇ ਉਹ ਮੁਸਲਮਾਨ ਕਸ਼ਮੀਰੀ ਕੁੜੀਆਂ ਨੂੰ ਪੂਨੋ ਤੋਂ ਹਵਾਈ ਜਹਾਜ਼ 'ਚ ਲਿਆ ਕੇ ਸੁਰੱਖਿਅਤ ਘਰੇ ਛੱਡ ਰਹੇ ਨੇ, ਉਹਨਾਂ ਨੇ ਆਹ ਕੁਛ ਕੀਤਾ ਜੋ ਸਿੱਖਾਂ ਅਤੇ ਮੁਸਲਮਾਨਾਂ ਦੇ ਵਿੱਚ ਘੱਟ ਗਿਣਤੀ ਦੇ ਤੌਰ 'ਤੇ ਇੱਕ ਸਾਂਝ ਦੇ ਪ੍ਰਭਾਵ ਉੱਭਰ ਰਹੇ ਨੇ। ਇਹ ਤਾਂ ਬੜੇ ਫਿਕਰਮੰਦ ਨੇ, ਇਹਨੂੰ ਤਾਰ ਪਿੱਡੋ ਕਰਨ ਦੀ ਸਾਜਿਸ਼ ਵੀ ਇਹ ਹੋ ਸਕਦੀ ਆ, ਪਰ ਸੋਸ਼ਲ ਮੀਡੀਆ 'ਤੇ ਇਸ ਗੱਲ ਨੂੰ ਕੋਈ ਪ੍ਰਵਾਹ ਨਹੀਂ ਕਹਿ ਰਿਹਾ। ਸੋਸ਼ਲ ਮੀਡੀਆ 'ਤੇ ਸਵਾਲ ਬਹੁਤ ਉਠਾ ਰਹੇ ਨੇ ਵੀ ਕਿਹਦਾ ਕਿਹਦੇ ਨਾਲ ਵਿਆਹ ਹੋਇਆ, ਕਿਹਦਾ ਕਿਹਦੇ ਨਾਲ ਹੋਇਆ, ਕਿਹਦਾ ਕਿਹਦੇ ਨਾਲ ਹੋਇਆ ਜੀ। ਇਸ ਕਰਕੇ ਉੱਥੇ ਸਿੱਧਮ ਸਿੱਧਾ ਵੀ ਇਹ ਜ਼ਬਰਦਸਤੀ ਧਰਮ ਬਦਲਿਆ ਜਾ ਰਿਹਾ, ਇਸ ਗੱਲ ਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ। ਠੀਕ ਆ, ਕੁਛ ਦੇ ਵਿਚਾਰ ਹੈਗੇ ਨੇ, ਸੋਸ਼ਲ ਮੀਡੀਆ 'ਤੇ ਪੁੱਛਿਆ ਜਾਊਗਾ, ਡਿਬੇਟ ਕਿਉਂ ਕਰਦੇ ਪਏ ਮਾਲੀ ਸਰ? ਨਹੀਂ ਨਹੀਂ, ਦੇਖੋ ਜੀ, ਜਿਹੜੇ ਇੱਕ ਮਸਲੇ ਨੂੰ ਲੈ ਕੇ ਤੁਸੀਂ ਲੋਕਾਂ 'ਚ ਨਫ਼ਰਤ ਭੜਕਾ ਰਹੇ ਹੋ, ਤੁਸੀਂ ਇੱਕ ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕਰ ਰਹੇ ਹੋ, ਤੁਸੀਂ ਇੱਕ ਜਿਹੜਾ ਪੰਜਾਬ ਦੀ ਪਾਕਿਸਤਾਨ ਨਾਲ ਅਮਨ ਦੀ ਸਾਂਝ ਆ ਉਹਦੀ ਸਿੱਕਾ ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂ ਨਾ ਜੀ ਇਹ 'ਤੇ ਬਹਿਸ ਕੀਤੀ ਜਾਵੇ? ਜੇ ਸਾਰੀ ਗੱਲ ਵਿਗੜ ਗਈ ਉਦੋਂ ਬਾਅਦ ਬਹਿਸ ਕਰਨ ਦਾ ਕੀ ਫਾਇਦਾ ਜੀ? ਚਲੋ, ਸਿਆਣਪ ਇਹ ਆ ਵੀ ਤੁਸੀਂ ਮੁੱਢ ਦੇ ਵਿੱਚ ਸਾਰੇ ਪੱਖਾਂ ਤੋਂ ਲੋਕਾਂ ਨੂੰ ਤਹਮਲ ਨਾਲ, ਮਤਲਬ ਨਿਰਪੱਖ ਤਰੀਕੇ ਨਾਲ ਗੱਲ ਨੂੰ ਦੇਖਣ ਦਾ ਮੌਕਾ ਦੇ ਰਹੇ ਹੋ, ਮੇਰੇ ਹਾਲ ਲਈ ਤਾਂ ਚੰਗੀ ਗੱਲ ਕਰ ਰਹੇ ਹੋ। ਇੱਕ ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ, ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ। ਕੁਝ ਹੋਰ ਸਵਾਲ ਆ ਜਿਹੜੇ ਜਹਨ ਦੇ ਵਿੱਚ ਹੈਗੇ ਆ, ਪੁੱਛਣੇ ਜ਼ਰੂਰ ਆ, ਘੱਟ ਗਿਣਤੀ ਸੁਰੱਖਿਅਤ ਕਿੱਥੇ ਹੈਗੀ ਹੈ? ਤਾਂ ਜ਼ਬਰੀ ਧਰਮ ਪਰਿਵਰਤਨ 'ਤੇ ਵਿਵਾਦ ਹੈ ਅਤੇ ਸੱਚ ਕੀ ਹੈਗਾ, ਅਸੀਂ ਇਸੇ ਸਵਾਲ 'ਤੇ ਬਹਿਸ ਕਰ ਰਹੇ ਹਾਂ। ਬਹਿਸ ਦਾ ਸਵਾਲ ਇੱਕੋ ਹੀ ਆ, ਪਾਕਿਸਤਾਨ ਵਿੱਚ ਸਿੱਖ ਕੁੜੀ ਦੇ ਮੁਸਲਿਮ ਨੌਜਵਾਨ ਨਿਕਾਹ 'ਤੇ ਕਿਸ ਨੂੰ ਕਿਹੜਾ ਖਤਰਾ? ਪ੍ਰੋਫੈਸਰ ਮਨਜੀਤ ਸਿੰਘ, ਪਾਕਿਸਤਾਨ ਕੋਲ ਹੁਣ ਕਿਹੜਾ ਰਾਹ ਹੈਗਾ? ਪਾਕਿਸਤਾਨ ਸਰਕਾਰ, ਉੱਥੋਂ ਦੀ ਜਿਹੜੀ ਲਹਿੰਦੇ ਪੰਜਾਬ ਦੀ ਸਰਕਾਰ ਹੈਗੀ ਆ, ਉਹ ਕਿਸ ਤਰੀਕੇ ਨਾਲ ਇਸ ਪੂਰੇ ਮਾਮਲੇ ਨੂੰ ਘੋਖ ਸਕਦੀ ਹੈ, ਦੇਖ ਸਕਦੀ ਹੈ? ਕਿਉਂਕਿ ਮਾਮਲਾ ਜਿਹੜਾ ਹਵਾ ਲੈਣੇ ਸੀ ਇਸ ਮਾਮਲੇ ਨੇ, ਉਹ ਹਵਾ ਲੈ ਚੁੱਕਿਆ ਮਾਮਲਾ, ਅਤੇ ਹੁਣ ਉਹਨਾਂ ਨੂੰ ਕੋਈ ਕਾਰਵਾਈ ਕਰਨੀ ਪਊਗੀ, ਦਿਖਾਉਣੀ ਪਊਗੀ ਕੁਛ ਨਾ ਕੁਛ? ਨਹੀਂ, ਬਿਲਕੁਲ ਕਰਨੀ ਚਾਹੀਦੀ ਆ, ਔਰ ਇਹ ਬੜਾ ਜ਼ਰੂਰੀ ਵੀ ਆ, ਔਰ ਜਿਸ ਕਿਸਮ ਦਾ ਇੱਧਰ ਉਮੀਦਾਂ ਸਾਡੇ ਪੰਜਾਬੀ ਲਾਈ ਬੈਠੇ ਆ ਚੜ੍ਹਦੇ ਪੰਜਾਬ ਵੱਲ ਦੇ, ਉੱਥੇ ਉਹਨਾਂ ਨੂੰ ਇਸ ਗੱਲ ਨੂੰ ਹੋਰ ਵੀ ਤਤਪਰਤਾ ਦੇ ਨਾਲ ਲੈਣਾ ਚਾਹੀਦਾ। ਜਿਸ ਤਰ੍ਹਾਂ ਹੁਣੇ ਡੌਨ ਦੇ ਵਿੱਚ ਖਬਰ ਵੀ ਆਈ ਆ ਕਿ ਉੱਥੇ ਇੱਕ ਪਾਸੇ 'ਤੇ ਸਿੱਖਾਂ ਨੇ ਆਪਣੀ ਇੱਕ ਕਮੇਟੀ ਬਣਾਈ ਆ ਤਹਿਕੀਕਾਤ ਕਰਨ ਲਈ, 30 ਮੈਂਬਰੀ ਕਮੇਟੀ ਬਣਾਈ ਹੈ ਕਿ ਇੱਥੇ ਸਾਰੇ ਜਿਹੜੇ ਮਸਲੇ ਦੇ ਤਹਿ ਤੱਕ ਜਾਇਆ ਜਾਏ। ਉਹਨਾਂ ਨੂੰ ਵੀ ਮੈਨੂੰ ਲੱਗਦਾ ਇਸ ਗੱਲ ਦੀ ਚਿੰਤਾ ਹੈਗੀ ਹੈ ਕਿ ਜਿਹੜਾ ਸਾਡਾ ਬਾਕੀ ਦਾ ਕਰਤਾਰਪੁਰ ਦਾ ਕੋਰੀਡੋਰ ਦਾ ਆ ਉਹ ਇਸ ਦੇ ਨਾਲ ਕਿਸੇ ਕਿਸਮ ਦਾ ਤਾਰ ਪੀਡੋ ਨਾ ਹੋਏ। ਦੂਜੇ ਪਾਸੇ ਜਿਹੜਾ ਕੋਰਟ ਦੇ ਵਿੱਚ ਜਿਹੜੀ ਸਾਰੀ ਅਪੀਅਰੈਂਸ ਦਾ ਉਹ ਲੜਕੀ ਦਾ ਉੱਥੇ ਹੋਇਆ, ਉਹਦੇ ਵਿੱਚ ਉਹਦੇ ਜਿਹੜੇ ਬਿਆਨ ਆਏ ਹੈ ਕਿ ਨਹੀਂ ਨਹੀਂ ਇਹਨੇ ਇੰਡੀਪੈਂਡੈਂਟਲੀ ਮੈਂ ਆਪਣੇ ਧਰਮ ਪਰਿਵਰਤਨ ਕੀਤਾ ਆ, ਮੇਰੇ 'ਤੇ ਕੋਈ ਉਸ ਕਿਸਮ ਦਾ ਨਹੀਂ ਹੈ, ਮੈਂ ਆਪ ਕੀਤਾ ਆ। ਪਰ ਇਹ ਗੱਲ ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਠੀਕ ਹੈ ਕੋਰਟ ਨੂੰ ਇੱਕ ਫਰੀ ਮਾਹੌਲ ਦੇ ਵਿੱਚ ਸਮਝਿਆ ਜਾਂਦਾ, ਪਰ ਉਹ ਕਈ ਵਾਰੀ ਕਿਤੇ ਪੁਲਿਸ ਦੇ ਰਾਹੀਂ ਜਾਂ ਧਾਰਮਿਕ ਲੋਕਾਂ ਰਾਹੀਂ ਜਾਂ ਕਿਸੇ ਦਬਾਅ ਦੇ ਰਾਹੀਂ, ਇਸ ਦਾ ਵੀ ਇਹ ਪੂਰੇ ਦਾ ਪੂਰਾ ਪੁਖਤਾ ਸਬੂਤ ਹੋਣਾ ਚਾਹੀਦਾ ਸਾਡੇ ਕੋਲ ਕਿ ਇਹ ਉਸ ਦਬਾਅ ਦੇ ਥੱਲੇ ਨਹੀਂ, ਇਹ ਪੂਰੀ ਫਰੀ ਵਿਲ 'ਚੋਂ ਸਾਰਾ ਕੁਝ ਹੈ। ਪਰ ਮੈਂ ਇੱਕ ਗੱਲ ਫਿਰ ਵੀ ਕਹਿੰਦਾ ਕਿ ਘੱਟ ਗਿਣਤੀਆਂ 'ਚ KP ਸਿੰਘ ਜਿੱਥੇ ਵੀ ਹੈਗੀਆਂ, ਖਾਸ ਕਰ ਜਿੰਨੀ ਘੱਟ ਗਿਣਤੀ ਉੱਥੇ ਸਿੱਖਾਂ ਦੀ ਹੈਗੀ ਹੈ, ਇਹੋ ਜਿਹੇ ਮਨ ਦੇ ਵਿੱਚ ਡਰ ਪੈਦਾ ਹੋ ਜਾਣੇ ਉਹ ਇੱਕ ਸੁਭਾਵਿਕ ਹੈਗਾ ਹੈ, ਕਿਉਂਕਿ ਜਿਹੜਾ ਪਹਿਲਾਂ ਹੀ ਕਮਜ਼ੋਰ ਹੁੰਦਾ ਉਹਦਾ ਸੁਭਾਵਿਕ ਹੈ। ਇਸ ਲਈ ਇਹ ਇਮਰਾਨ ਖਾਨ ਲਈ ਜਾਂ ਉੱਥੋਂ ਦੀ ਗੌਰਮੈਂਟ ਲਈ ਹੋਰ ਵੀ ਜ਼ਰੂਰੀ ਹੈ ਕਿ ਉਹਨਾਂ ਨੂੰ ਕੌਨਫੀਡੈਂਸ ਲੈ ਕੇ ਉਹਨਾਂ ਦੇ ਨਾਲ ਪੂਰੀ ਗੱਲ ਕੀਤੀ ਜਾਵੇ। ਪਰ ਦੂਜੇ ਪਾਸੇ ਇਹ ਨਹੀਂ ਕਿ ਮਾਂ ਬਾਪ ਦਾ ਜਾਂ ਕਿਸ ਤਰ੍ਹਾਂ ਉਹ ਕੁੜੀ ਨੂੰ ਆਪਣੀ ਜਾਇਦਾਦ ਸਮਝਣ ਜਾਂ ਕਿਸ ਤਰ੍ਹਾਂ ਜਾਂ ਉਹਦੀ ਫਰੀ ਵਿਲ ਨੂੰ ਕਿਸੇ ਤਰੀਕੇ ਨਾਲ ਕਰਟੇਰ ਕੀਤਾ ਜਾਵੇ, ਇਹ ਉਸ ਲੜਕੀ ਦੀ ਵੀ ਆਪਣੀ ਇੰਡੀਪੈਂਡੈਂਸ ਹੈਗੀ ਹੈ ਜੋ ਚਾਹੁੰਦੀ ਹੈ ਕਨਵਰਟ ਹੋਣਾ ਚਾਹੁੰਦੀ ਹੈ, ਅਤੇ ਇਟਸ ਆਲ ਹਰ ਡਿਸੀਜ਼ਨ। ਠੀਕ ਹੈ, ਕਲੀਅਰ ਸਰ, ਤੁਸੀਂ ਇਹਨਾਂ 'ਤੇ ਵੀ ਕਮੈਂਟ ਕਰਤਾ, ਤੁਸੀਂ ਖੁਦ ਵਕਾਲਤ ਦੇ ਜਾਣਕਾਰ ਹੋ ਕਿ ਜਿਹੜੀ ਲੀਗਲ ਸਟੇਟਮੈਂਟ ਹੈਗੀ ਆ ਅਦਾਲਤ ਦੇ ਵਿੱਚ ਦਿੱਤੀ ਹੋਈ ਸਟੇਟਮੈਂਟ ਹੈ, ਉਸ ਉੱਤੇ ਵੀ ਅਸੀਂ ਇਹ ਮੰਨ ਕੇ ਚੱਲੀਏ ਕਿ ਉਹ ਕਿਸੇ ਦਬਾਅ ਹੇਠ ਦਿੱਤੀ ਹੋ ਸਕਦੀ ਹੈ? ਸਰ, ਮੈਂ ਇਹਦੇ 'ਚ ਫਿਰ ਇਹੀ ਗੱਲ ਐਡ ਕਰੂੰਗਾ ਕਿ ਪਾਕਿਸਤਾਨ ਦਾ ਇਹ ਚਿਹਰਾ ਆਪਾਂ ਅੱਗੇ ਬਹੁਤ ਵਾਰ ਦੇਖਿਆ, ਚਾਹੇ ਉਹ
ਨਜ਼ਰਾਂ ਸੀਗੀਆਂ, ਇੰਟਰਨੈਸ਼ਨਲ ਕਮਿਊਨਿਟੀ ਦੀ ਨਜ਼ਰਾਂ ਸੀ, ਉੱਥੇ ਉਹਨਾਂ ਨੇ ਧੂੜ ਪਾਈ ਹੈ। ਸੋ ਅਸੀਂ ਯਾਦਵ ਤੇ ਸਰਬਜੀਤ ਦੇ ਮਾਮਲੇ ਨਾਲ ਇਸ ਕੇਸ ਨੂੰ ਕਿਉਂ ਜੋੜ ਰਹੇ ਹਾਂ? ਮੈਨੂੰ ਮੈਂ ਉਹਦੇ ਨਾਲ ਜੋੜ ਨਹੀਂ ਰਿਹਾ। ਅਸੀਂ ਇਸ ਮੁੱਦੇ ਨੂੰ, ਅਸੀਂ ਇਸ ਮੁੱਦੇ ਨੂੰ ਬਹੁਤ ਵੱਡਾ ਕਰਕੇ ਦੇਖਣ ਦੀ ਕੋਸ਼ਿਸ਼ ਵਿੱਚ ਕਿਉਂ ਹਾਂ? ਮੈਂ ਉਹਦੇ ਨਾਲ ਜੋੜ ਨਹੀਂ ਰਿਹਾ, ਮੈਂ ਸਿਰਫ ਇੱਕ ਐਗਜ਼ਾਮਪਲ ਇਸ ਗੱਲ ਦੀ ਦੇ ਰਿਹਾ ਕਿ ਅਗਰ ਪਾਕਿਸਤਾਨ ਉੱਥੇ ਆ ਕੁਝ ਕਰ ਸਕਦਾ ਤਾਂ ਇੱਕ ਪਟੀਸ਼ਨ ਫਾਈਲ ਕਰਾਉਣੀ ਆਪਣੀ ਫੇਸ ਸੇਵਿੰਗ ਲਈ ਪਾਕਿਸਤਾਨ ਸਰਕਾਰ ਨੂੰ, ਇਹ ਉਹਨਾਂ ਲਈ ਕੋਈ ਐਡੀ ਵੱਡੀ ਗੱਲ ਨਹੀਂ। ਤੇ ਡਾਊਟ ਨਾ, ਤੁਸੀਂ ਇਹਨਾਂ ਤੇ ਡਾਊਟ ਕਲੀਅਰ ਕਰਵਾਤਾ, ਤੁਸੀਂ ਇਹਨਾਂ ਤੇ ਡਾਊਟ ਉਠਾਓ। ਤੁਸੀਂ ਇਸ ਗੱਲ ਤੇ ਕਿ ਅਗਰ ਆਪਣੀ ਫੇਸ ਸੇਵਿੰਗ ਤੇ ਇਸ ਟਾਈਮ ਪਾਕਿਸਤਾਨ ਜੋ ਇਸ ਟਾਈਮ ਇੱਕ ਮਾਹੌਲ ਇਹੋ ਜਿਹਾ ਬਣ ਗਿਆ, ਉਸਦੇ 'ਚ ਆਪਣੀ ਫੇਸ ਸੇਵਿੰਗ ਲਈ ਪਾਕਿਸਤਾਨ ਇੱਕ ਪਟੀਸ਼ਨ ਇੱਕ ਕੁੜੀ ਤੋਂ ਫਾਈਲ ਕਰਾ ਦਿੰਦਾ, ਮੈਂ ਫਿਰ ਉਸੇ ਗੱਲ ਤੇ ਆਉਣਾ ਕਿ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ। ਤੁਹਾਡੀ ਹੁਣ ਡਿਮਾਂਡ ਕੀ ਹੈ? ਤੁਹਾਡੀ ਹੁਣ ਡਿਮਾਂਡ ਕੀ ਹੈ? ਮੇਰੀ ਡਿਮਾਂਡ, ਮੇਰੀ ਇੱਕ ਵਫਤ ਜਾਵੇ ਉੱਥੇ ਮੁਲਾਕਾਤ ਕਰਕੇ ਆਵੇ ਕੁੜੀ ਨਾਲ। ਮੇਰੀ ਡਿਮਾਂਡ ਇਹ ਹੈ ਕਿ ਇਸ ਗੱਲ ਦੀ ਪੂਰੀ ਤਰ੍ਹਾਂ ਨਿਰਪੱਖ ਤਰੀਕੇ ਨਾਲ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਅਕਾਲੀ ਦਲ ਫਿਰ ਇਸ ਗੱਲ ਤੇ ਸਟੈਂਡ ਤੇ ਖੜਾ ਹੈ ਕਿ ਜਬਰੀ ਪਰ ਧਰਮ ਪਰਿਵਰਤਨ ਹੈ। ਉਹਦੇ ਪਰਿਵਾਰ ਦੀ ਆਵਾਜ਼ ਅਕਾਲੀ ਦਲ ਹੁਣ ਵੀ ਚੱਕ ਰਿਹਾ ਔਰ ਚੱਕਦਾ ਰਹੇਗਾ। ਇਸ ਗੱਲ ਦੀ ਪੂਰੀ, ਮੈਂ ਇਹ ਗੱਲ ਨਹੀਂ ਕਹਿ ਰਿਹਾ, ਮੈਂ ਦੋ ਚੀਜ਼ਾਂ ਇਕੱਠੀਆਂ ਨਹੀਂ ਕਹਿ ਰਿਹਾ ਵੀ ਜਾਂਚ ਵੀ ਹੋਣੀ ਚਾਹੀਦੀ ਹੈ, ਜ਼ਬਰਦਸਤੀ ਹੈ, ਜ਼ਬਰਦਸਤੀ ਧਰਮ ਪਰਿਵਰਤਨ ਹੈ ਔਰ ਇਸ ਗੱਲ ਦੀ ਜਾਂਚ ਕਾਹਦੀ ਕਰਨੀ ਆ? ਜੇ ਤੁਸੀਂ ਜੱਜਮੈਂਟ ਹੀ ਦੇ ਰਹੇ ਹੋ ਕਿ ਉਹ ਹੈ ਤੇ ਫਿਰ ਤੇ ਹੈ, ਉਹਦੀ ਜਾਂਚ ਕਰਨੀ ਚਾਹੀਦੀ ਹੈ। ਫਿਰ ਤੁਸੀਂ ਇਹ ਮੰਗ ਕਰੋ ਕਿ ਜ਼ਬਰਦਸਤੀ, ਤੁਸੀਂ ਇਹ ਮੰਗ ਕਰੋ ਕਿ ਕਾਰਵਾਈ ਹੋਣੀ ਚਾਹੀਦੀ। ਬਿਲਕੁਲ, ਉਹ ਜਬਰੀ ਧਰਮ ਪਰਿਵਰਤਨ ਕਰੇ, ਫਿਰ ਕਾਰਵਾਈ ਦੀ ਮੰਗ ਕਰੋ ਨਾ। ਉਹ ਅਗਰ ਇਹ ਜ਼ਬਰਦਸਤੀ ਧਰਮ ਪਰਿਵਰਤਨ ਦੇ ਵਿੱਚ ਜਿਹੜਾ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਹੋਣੀ ਚਾਹੀਦੀ। ਹਾਂਜੀ, ਅਮਰਿੰਦਰ ਸਿੰਘ ਜੀ, ਹੁਣ ਸਵਾਲ ਇਹ ਹੈਗਾ ਕਿ ਉੱਥੇ ਵੀ ਸਮਾਗਮ ਸ਼ੁਰੂ ਹੋ ਚੁੱਕੇ ਆ, ਉੱਥੇ ਵੀ ਸਿੱਖ ਭਾਈਚਾਰਾ ਜਾ ਰਿਹਾ ਹੈਗਾ। ਸਵਾਲ ਇਹ ਹੈਗਾ, ਉਸ ਸਿੱਖ ਭਾਈਚਾਰੇ ਦੇ ਅੱਗੇ ਇਹ ਸਾਰਾ ਮਸਲਾ ਚੁੱਕਿਆ ਜਾਣਾ ਚਾਹੀਦਾ, ਜਾਂ ਇੱਥੋਂ ਕੋਈ ਵਫਤ ਜਾਵੇ ਜਿਹਦੇ ਨਾਲ ਇਹ ਸੱਚ ਪਤਾ ਲੱਗ ਸਕੇ ਕਿ ਹੈ ਕੀ ਹੈ, ਜਾਂ ਜਿਹੜੀ ਉੱਥੋਂ ਦੀ ਜਾਂਚ ਪੜਤਾਲ ਹੈ ਕੀ ਹੈ ਉਸ ਦਾ ਇੰਤਜ਼ਾਰ ਕਰਕੇ ਸਾਨੂੰ ਉਹ ਤੀਕਰ ਡਿਬੇਟ ਬੰਦ ਕਰ ਦੇਣੀ ਚਾਹੀਦੀ ਹੈ। ਦੇਖੋ ਕੇਵੀ ਜੀ, ਜੋ ਸਮਾਚਾਰ ਉੱਥੋਂ ਆ ਰਹੇ ਆ ਉਸ ਦੇ ਮੁਤਾਬਕ ਪਾਕਿਸਤਾਨ ਦੇ ਸਿੱਖਾਂ ਨੇ 30 ਮੈਂਬਰੀ ਕਮੇਟੀ ਆਪਣੀ ਇੱਕ ਬਣਾ ਲਈ ਹੈ ਉਸ ਨੂੰ ਤਫਤੀਸ਼ ਕਰਨ ਲਈ। ਅਤੇ ਮੈਂ ਇਹ ਸਮਝਦਾ ਕਿ ਬਈ ਇਹ ਧਰਮ ਪਰਿਵਰਤਨ ਦਾ ਮਾਮਲਾ ਮੈਨੂੰ ਨਹੀਂ ਲੱਗਦਾ। ਇੰਟਰ ਰਿਲੀਜਨ ਮੈਰਿਜ ਜ਼ਰੂਰ ਹੈ, ਗੱਲ ਵਿੱਚ ਨਿਕਾਹ ਦੀ ਵੀ ਆ ਰਹੀ ਹੈ, ਫੋਰਸਿਬਲ ਕਨਵਰਸ਼ਨ ਦੀ ਗੱਲ ਨਹੀਂ ਆ ਰਹੀ। ਲੜਕੀ ਦੇ ਵੀਡੀਓ ਦੇ ਵਿੱਚ ਤੁਸੀਂ ਇਹ ਦੇਖੋ, ਉਹ ਕਾਜ਼ੀ ਉਹਨੂੰ ਪੁੱਛ ਰਿਹਾ ਵੀ ਨਿਕਾਹ ਮਰਜ਼ੀ ਸੇ ਕਰਵਾ ਰਹੀ ਹੈ, ਅਤੇ ਜਦੋਂ ਗੱਲ ਨਿਕਾਹ ਦੀ ਆ ਗਈ ਹੈ ਅਤੇ ਨਿਕਾਹ ਮੀਨਜ਼ ਅਸੀਂ ਇੱਥੇ ਦੇਖਦੇ ਹੀ ਹਾਂ ਕਿ ਆਮ ਕੁੜੀਆਂ ਜਾਂ ਮੁੰਡੇ ਜਦੋਂ ਇੰਟਰ ਰਿਲੀਜਨ ਜਾਂ ਆਪਣਾ ਇੰਟਰ ਕਾਸਟ ਜਾਂ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਜੇ ਮੈਰਿਜ ਹੁੰਦੀ ਹੈ ਤਾਂ ਉਸ ਸਿਚੁਏਸ਼ਨ ਦੇ ਵਿੱਚ ਜਿਹੜਾ ਘਰਦਿਆਂ ਦਾ ਰਿਐਕਸ਼ਨ ਹੁੰਦਾ ਉਹ ਇੱਕ ਇਸੇ ਤਰੀਕੇ ਦਾ ਰਿਐਕਸ਼ਨ ਹੁੰਦਾ ਹੈ। ਅਸੀਂ ਆਮ ਕੋਰਟਾਂ ਦੇ ਵਿੱਚ ਦੇਖਦੇ ਹਾਂ, ਮੈਂ ਪਹਿਲਾਂ ਵੀ ਜਿਵੇਂ ਦੱਸਿਆ ਹੈ, ਅਤੇ ਇਸ ਤੋਂ ਪਹਿਲਾਂ ਜੇ ਆਪਾਂ ਫੋਰਸਿਬਲ ਕਨਵਰਸ਼ਨ ਦੀ ਗੱਲ ਕਰੀਏ ਤਾਂ ਇੱਕ ਕਿਰਨ ਵਾਲਾ ਦਾ ਜਿਹੜਾ ਆਪਣਾ ਐਪੀਸੋਡ ਹੈਗਾ, ਆਪਣਾ ਹੁਸ਼ਿਆਰਪੁਰ ਦੀ ਜਿਹੜੀ ਇੱਕ ਲੜਕੀ ਜਨਾਨੀ ਜਿਹੜੀ ਹੈ ਜਿਹਦੇ ਦੋ ਬੱਚੇ ਵੀ ਹੈਗੇ ਆ, ਉਹ ਜੱਥੇ ਦੇ ਵਿੱਚ ਗਈ ਹੈ ਪਾਕਿਸਤਾਨ, ਅਤੇ ਉੱਥੇ ਜਾ ਕੇ ਉਹਨੇ ਕਿਸੇ ਆਪਣੇ ਫੇਸਬੁੱਕ ਫਰੈਂਡ ਦੇ ਨਾਲ ਵਿਆਹ ਕਰਾ ਲਿਆ, ਅਤੇ ਉਹਨੂੰ ਕਿਹਨੇ ਅਬਡਕਟ ਕਰ ਲਿਆ? ਗੱਲ ਮਤਲਬ ਆਪਾਂ ਨੂੰ ਉਹਨੂੰ ਬ੍ਰੋਡਰ ਪਰਸਪੈਕਟਿਵ ਦੇ ਵਿੱਚ ਦੇਖਣ ਦੀ ਲੋੜ ਹੈ। ਸੋ ਇਹਨੂੰ ਆਪਾਂ, ਮੈਂ ਤਾਂ ਇਹੀ ਮੰਨਦਾ ਕਿ ਵੀ ਇਹਨੂੰ ਆਪਾਂ ਅਨਸੈਸਰੀ ਆਊਟ ਆਫ ਪ੍ਰਪੋਰਸ਼ਨ ਬਲੋ ਕਰ ਰਹੇ ਹਾਂ। ਠੀਕ ਹੈ, ਇੱਕ ਲੜਕੀ ਨੇ ਭੱਜ ਕੇ ਘਰੋਂ ਵਿਆਹ ਕਰਾ ਲਿਆ, ਉਹਦੇ ਮਾਂ ਬਾਪ ਤਾਂ ਰਿਐਕਸ਼ਨ ਕਰਨਗੇ ਹੀ, ਪਰ ਅਸੀਂ ਅਸੀਂ ਜਜਮੈਂਟਲ ਨਹੀਂ ਹੋ ਰਹੇ। ਮੈਨੂੰ ਦੱਸੋ, ਅਸੀਂ ਜਜਮੈਂਟਲ ਨਹੀਂ ਹੋ ਰਹੇ, ਸਿਰਫ ਡਿਸਕਸ ਕਰ ਰਹੇ ਹਾਂ। ਹਾਂ ਨਹੀਂ, ਸਾਨੂੰ ਮਤਲਬ ਜਜਮੈਂਟਲ ਹੋਣਾ ਵੀ ਨਹੀਂ ਚਾਹੀਦਾ ਜਦੋਂ ਤੀਕਰ ਸਾਰੇ ਚੀਜ਼ਾਂ ਸਾਹਮਣੇ ਨਹੀਂ ਆਈਆਂ। ਮਾਲਵੇ ਸਿਮਾਲੀ, ਇਸ ਡਿਬੇਟ ਨੂੰ ਸਮਾਪਤ ਕਿੱਥੇ ਕੀਤਾ ਜਾਵੇ? ਸਮਾਪਤ ਇਹੀ ਕੀਤਾ ਜਾਵੇ ਜੀ ਵੀ ਇਹਨਾਂ ਮਾਮਲਿਆਂ ਬਾਰੇ ਥੋੜ੍ਹਾ ਜਿਹਾ ਓਪਨ ਮਾਈਂਡ ਹੋ ਕੇ ਚੱਲਣਾ ਚਾਹੀਦਾ, ਇਹਨਾਂ ਨੂੰ ਆਪਣੀ ਸਿਆਸਤ ਦਾ ਖਾਜਾ ਨਹੀਂ ਬਣਾਉਣਾ ਚਾਹੀਦਾ। ਜੋ ਤੁਹਾਡੀ ਸਿਆਸਤ ਆ ਉਹਦੀ ਮਤਲਬ ਉਹਦੇ ਭੱਠੀ ਦੇ ਵਿੱਚ ਇਹਨੂੰ ਬਾਲਣ ਨਹੀਂ ਬਣਾਉਣਾ ਚਾਹੀਦਾ। ਇਹ ਬਹੁਤ ਵੱਡਾ ਮਸਲਾ, ਪਾਕਿਸਤਾਨ ਦਾ ਅੱਜ ਕੋਈ ਇੰਟਰਸਟ ਨਹੀਂ ਹੈ ਵੀ ਸਿੱਖਾਂ ਦਾ ਧਰਮ ਪਰਿਵਰਤਨ ਕਰਾਇਆ ਜਾਵੇ। ਮੰਨ ਲਓ ਪਾਕਿਸਤਾਨ ਦੇ ਵਿੱਚ ਸਿੱਖ ਆ ਜਿਹੜੇ ਉਹ ਸਾਰੇ ਧਰਮ ਪਰਿਵਰਤਨ ਕਰ ਜਾਣ, ਸਮੂਹਕ ਤੌਰ 'ਤੇ ਕਰ ਜਾਣ, ਜਿਵੇਂ ਦਲਿਤ ਅੱਜ ਕਰੇ ਰਹੇ ਨੇ ਨਾ ਜੀ, ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਵੀ ਅਸੀਂ ਹਿੰਦੂ ਧਰਮ ਨੂੰ ਛੱਡ ਰਹੇ ਹਾਂ, ਅਸੀਂ ਬੁੱਧ ਧਰਮ ਅਪਣਾ ਰਹੇ ਹਾਂ, ਅਤੇ ਇਹਦੇ ਵਿੱਚ ਪਾਕਿਸਤਾਨ ਦਾ ਨੁਕਸਾਨ ਹੀ ਨੁਕਸਾਨ ਆ। ਸੋ ਇਸ ਕਰਕੇ ਪਾਲਿਸੀ ਦੇ ਪੱਧਰ 'ਤੇ ਨਹੀਂ, ਵਿਅਕਤੀਗਤ ਘਟਨਾਵਾਂ ਇੰਨੀਆਂ ਜਿਹੀਆਂ ਹੋ ਰਹੀਆਂ ਨੇ ਜਿਹਨੂੰ ਉੱਥੋਂ ਦੀ ਸਰਕਾਰ ਨੂੰ ਸਖਤੀ ਨਾਲ ਡੈਮੋਕਰੇਟਿਕ ਤਰੀਕੇ ਨਾਲ ਨਜਿੱਠਣਾ ਚਾਹੀਦਾ। ਜੇ ਸਿੱਖ ਭਾਈਚਾਰੇ ਨੇ ਕਮੇਟੀ ਬਣਾ ਲਈ, ਸਾਨੂੰ ਉਹਦੀ ਜਾਂਚ ਤੱਕ ਇਹਨਾਂ ਮਾਮਲਿਆਂ ਬਾਰੇ ਉਡੀਕ ਕਰਨੀ ਚਾਹੀਦੀ ਆ, ਕਿਉਂਕਿ ਉੱਥੋਂ ਦਾ ਸਿੱਖ ਭਾਈਚਾਰੇ ਨੇ ਜੇ ਕਮੇਟੀ ਬਣਾਈ ਆ, ਜਿਵੇਂ ਅਮਰਿੰਦਰ ਸਿੰਘ ਨੇ ਕਿਹਾ, ਉਦੋਂ ਤੱਕ ਸਾਨੂੰ ਕਰ ਜਿਹਦਾ ਪਹਿਲੀ ਫਤਵਾ ਸੀ ਦੇਤਾ ਵੀ ਨਹੀਂ ਜੀ ਇਹ ਤਾਂ ਧਰਮ ਪਰਿਵਰਤਨ, ਇਹਦੇ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਫਿਰ ਉੱਥੇ ਦੀ ਸਿੱਖ ਲੀਡਰਸ਼ਿਪ ਆ ਜਿਹੜੀ ਉਹਦਾ ਰੋਲ ਕੀ ਰਹਿ ਗਿਆ ਜੀ ਇਸ ਸਾਰੀ ਗੱਲ ਦੇ ਵਿੱਚ? ਸੋ ਮੇਰੇ ਤਾਂ ਕਹਿਣ ਦਾ ਮਤਲਬ ਆ, ਸਾਨੂੰ ਇਸੇ ਨੋਟ 'ਤੇ ਬਹਿਸ ਖਤਮ ਕਰਨੀ ਚਾਹੀਦੀ ਆ ਵੀ ਇਹ ਤਬਦੀਲੀਆਂ ਨੇ, ਇਹ ਘਟਨਾਵਾਂ ਨੇ ਵਾਪਰਨੀਆਂ ਨੇ। ਤੁਹਾਨੂੰ ਆਪਣੇ ਧਰਮ ਦੇ ਵਿੱਚ, ਆਪਣੇ ਵਿਸ਼ਵਾਸ ਦੇ ਵਿੱਚ ਪਰਪੱਕ ਰਹਿਣਾ ਚਾਹੀਦਾ। ਤੁਹਾਨੂੰ ਇਹ ਵੀ ਹੱਕ ਆ ਜੇ ਤੁਸੀਂ ਵਿਸ਼ਵਾਸ ਬਦਲਣਾ ਚਾਹੋ,
ਹੁਣ ਫਿਰ ਜੇ ਆਪਾਂ ਕਿਸੇ ਗੱਲ ਤੇ ਆ ਕੇ ਵਿਸ਼ਵਾਸ ਹੀ ਨਹੀਂ ਕਰਨਾ ਫਿਰ ਤਾਂ ਉਹਦਾ ਕੋਈ ਇਲਾਜ ਨਹੀਂ ਨਾ ਜੀ। ਚਲੋ ਬਹੁਤ ਧੰਨਵਾਦ। ਕੋਈ ਤਾਂ ਤੁਹਾਨੂੰ ਮੰਨਣਾ ਪਊ, ਤੁਹਾਡੀ ਸੁਪਰੀਮ ਕੋਰਟ ਤੁਹਾਡਾ ਕੋਰਟ ਆ ਜਿਹੜਾ ਉਹ ਤਾਂ ਸਭ ਕੁਝ ਠੀਕ ਆ ਜੋ ਉੱਥੇ ਹੋ ਗਿਆ, ਜੋ ਅੱਜ ਕੱਲ ਸੁਪਰੀਮ ਕੋਰਟ ਕਰੀ ਜਾਂਦਾ ਜੰਮੂ ਕਸ਼ਮੀਰ ਦਾ ਮਸਲਾ ਚਾ ਕੇ ਪਾ ਕੇ ਅਕਤੂਬਰ ਤੱਕ ਪਾਤਾ ਜੀ, ਚਿਤੰਬਰਮ ਨਾਲ ਕੀ ਹੋ ਰਿਹਾ ਜੀ ਕੋਰਟ ਦੇ ਵਿੱਚ, ਇਹ ਸਾਰਾ ਇਨਸਾਫ ਸੰਧੀ ਹੈ ਗੱਲ। ਸੋ ਇਸ ਕਰਕੇ ਜਦੋਂ ਤੁਸੀਂ ਕਿਸੇ ਵੱਲ ਉਂਗਲੀ ਕਰਦੇ ਹੋ ਨਾ ਚਾਰ ਤੁਹਾਡੇ ਵੱਲ। ਫਿਰ ਮੈਂ ਇੱਕ ਆਖਰੀ ਸਵਾਲ ਜ਼ਰੂਰ ਕਰਨਾ ਚਾਹੂੰਗਾ, ਤੁਸੀਂ ਕਿਹਾ ਸੀ ਤਿੰਨ ਪੱਖਾਂ ਤੋਂ ਡਿਬੇਟ ਹੋਣੀ ਚਾਹੀਦੀ, ਇਤਿਹਾਸਿਕ, ਨੈਤਿਕ ਤੇ ਕਾਨੂੰਨੀ, ਫਿਰ ਹੁਣ ਕਿਹੜੀ ਡਿਬੇਟ ਹੋਣੀ ਚਾਹੀਦੀ ਹੈ? ਤਿੰਨਾਂ ਪੱਖਾਂ ਤੇ ਹੋਣੀ ਚਾਹੀਦੀ, ਤਿੰਨਾਂ ਪੱਖਾਂ ਤੇ ਹੋਣੀ, ਤਿੰਨਾਂ ਪੱਖਾਂ ਤੇ ਪ੍ਰਸੰਗ ਆ, ਇਤਿਹਾਸਿਕ ਪ੍ਰਸੰਗ ਆ। ਚਲੋ ਸਾਡੇ ਤਾਂ ਗੀਤ ਚੱਲਦੇ ਨੇ, ਮੇਰਾ ਜੇਠ ਜਪਾਨੋਂ ਆਇਆ ਨਹੀਂ ਇੱਕ ਨਰਦ ਮਾਰ ਕੇ ਲਿਆਇਆ ਰੰਗ ਦੀ ਲਾਲ ਕੁੜੇ, ਸਾਡੇ ਤਾਂ ਸਿੱਖਾਂ ਦੇ ਵਿੱਚ ਗੋਰੀ ਨੂੰ ਵਿਆਹ ਕੇ ਲਿਆਉਣਾ ਜਾਂ ਹੋਰ ਲਿਆਉਣਾ ਇੱਕ ਬੜੀ ਟ੍ਰੈਡੀਸ਼ਨ ਆ ਤੇ ਮਾਣ ਵਾਲੀ ਵਾਲੀ ਗੱਲ ਆ। ਇਸ ਕਰਕੇ ਸਾਡੀ ਲੜਕੀ ਜੇ ਇੰਗਲੈਂਡ ਚ ਉਹ ਕਿਸੇ ਗੋਰੇ ਨਾਲ ਵੀ ਵਿਆਹ ਕਰਾ ਸਕਦੀ ਹੈ ਤੇ ਕਰਾ ਰਹੀਆਂ ਨੇ ਜੀ। ਚਲੋ ਸਿੱਖਾਂ ਤਾਂ ਬਹੁਤ ਓਪਨ ਮਾਈਂਡ ਨਾਲ ਇਹਨੂੰ ਲੈ ਰਹੇ ਨੇ, ਕੋਈ ਨਹੀਂ। ਬਹੁਤ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ, ਅਕਲੇਸ਼ ਸਾਹਿਬ ਤੁਹਾਡਾ, ਅਮਰਿੰਦਰ ਸਿੰਘ ਤੁਹਾਡਾ ਬਹੁਤ ਧੰਨਵਾਦ, ਪ੍ਰੈਸ ਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਰ ਪਹਿਲੂ ਤੇ ਝਾਤ ਪਾਈ ਜਾਵੇ, ਹਰ ਪਹਿਲੂ ਤੇ ਚਰਚਾ ਕੀਤੀ ਜਾਵੇ, ਪਰ ਕਿਸੇ ਨਤੀਜੇ ਤੇ ਉਹ ਤੱਕ ਨਹੀਂ ਪਹੁੰਚਿਆ ਜਾ ਸਕਦਾ ਜੋ ਤੀਕਰ ਇਸ ਪੂਰੇ ਮਾਮਲੇ ਦੀ ਰਿਪੋਰਟ ਸਾਡੇ ਸਾਹਮਣੇ ਨਹੀਂ ਆ ਜਾਂਦੀ ਕਿ ਪਰ ਇਸ ਮਸਲੇ 'ਤੇ ਡਿਬੇਟ ਕਿਹੋ ਜਿਹੀ ਹੋਣੀ ਚਾਹੀਦੀ ਹੈ। ਸਵਾਲ ਇੱਥੇ ਇੱਕ ਰੁਕਦਾ ਹੈਗਾ, ਅਸੀਂ ਇਸ ਡਿਬੇਟ ਨੂੰ ਕੌਮਾਂਤਰੀ ਪੱਧਰ ਦੀ ਕਿਉਂ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੈਗੇ ਹਾਂ? ਅਸੀਂ ਇਸ ਡਿਬੇਟ ਦੇ ਵਿਚਾਲੇ ਕਸ਼ਮੀਰ ਮਸਲੇ ਨੂੰ ਕਿਉਂ ਜੋੜਦੇ ਹਾਂ, ਕਰਤਾਰਪੁਰ ਲਾਂਘੇ ਨੂੰ ਕਿਉਂ ਜੋੜਦੇ ਹਾਂ, ਸਿੱਖ, ਮੁਸਲਮਾਨ, ਹਿੰਦੂ, ਈਸਾਈ ਸਾਰੇ ਧਰਮਾਂ ਦੇ ਭਾਈਚਾਰੇ ਨੂੰ ਕਿਉਂ ਜੋੜਦੇ ਹੈਗੇ ਹਾਂ? ਉਸ ਜੋੜਨ ਦੇ ਵਿੱਚ ਅਸੀਂ ਸਿਆਸੀ ਜੋੜ ਤੋੜ ਕਿੰਨਾ ਵੇਖ ਰਹੇ ਹੈਗੇ? ਬਹੁਤ ਸਾਰੇ ਸਵਾਲ ਇਹੋ ਜਿਹੇ ਹੈਗੇ ਆ। ਘੱਟ ਗਿਣਤੀ ਕਿਸੇ ਵੀ ਮੁਲਕ ਵਿੱਚ ਕਿੰਨੀ ਖਤਰੇ ਵਿੱਚ ਹੈ ਅਤੇ ਕਿੰਨੀ ਸੁਰੱਖਿਅਤ ਹੈਗੀ ਹੈ? ਇਹ ਸਵਾਲ ਆਪਣੇ ਆਪ ਵਿੱਚ ਬਹੁਤ ਵੱਡੇ ਹੈਗੇ ਆ। ਜਦੋਂ ਇਸ ਮਾਮਲੇ ਦਾ ਪੂਰਾ ਸੱਚ ਸਾਹਮਣੇ ਆਵੇਗਾ, ਅਸੀਂ ਉਦੋਂ ਵੀ ਤੁਹਾਡੇ ਨਾਲ ਇਹ ਮਾਮਲਾ ਸਾਂਝਾ ਕਰਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ।